सतनाम श्री वाहिगुरु साहिब जी, गुरु नानक पाद पंकज बंदन, पाद पंकज बंदन, सिमरौ अंगद दुख निकंदन, श्री अमरदास हृदय नित त्याँ, हृदय नित त्याँ, श्री गुरु रामदास गुण गाव, श्री अर्जन विघ्नन के नाशक, विघ्नन के नाशक, श्री हर गोबिंद शुभ सुमत प्रकाशक, श्री हर राय नमो कर जोरी, नमो कर जोरी, श्री हर कृष्ण मनाए बहु, तेग बहादुर परम कृपाल, परम कृपाल, श्री गुरु गोबिंद सिंह विशाल, जिसमें अमृत ज्ञान है मानक भगत बैराग, श्री गुरु ग्रंथ साहिब उदत बंदों कर अनुराग, श्री गुरु शब्द कमाए जिन जीते पंच विकार, तिन संतन कौ वंदना सिर चरणन पर तार, एक ओंकारा सतगुरु तेह प्रसाद सच हो, वाहे गुरु जी की फतेह विघ्न विनाशन सोए, वाहे गुरु जी की फतेह विघ्न विनाशन सोए। सतनाम श्री वाहे गुरु साहेब जी, खर्च हो दर्ब चाहे होए जिसमें, नह अधिकार अपर को इसमें, लेकर निमर हुए पद बंदे, गुर प्रसन्नता जान आनंदे, खर्च हो दर्ब चाहे होए जिसमें। वाहिगुरु जी का खालसा, वाहिगुरु जी की फतेह। सतगुरु जी दी साजी नवाजी, परम सन्मान जो गुरु खालसा साहिब संगत जी, दीन दुनिया दे वाली जबर शत्र तख्त दे मालक मेहरा दे साई, धन धन सतगुरु श्री गुरु ग्रंथ साहिब महाराज सच्चे पातशाह जी की अपार कृपालता दा सदका, आप सब गुरमुख जना ने सतगुरु सच्चे पातशाह जी की कल्याणकारी गोद अंदर सज करके गुरमुखां तों गुरु की बाणी दे कीर्तन सरवण करके स्वास सफल कीते हन जी। लड़ीवार गुरु इतिहास की कथा विचों धन धन सतगुरु श्री गुरु अमरदास महाराज सच्चे पातशाह जी का पावन पवित्र जीवन आप जी सरवण कर रहे हो। जो प्रसंग आपां कल विचारिया सी ते इस विच धन गुरु अमरदास महाराज सच्चे पातशाह जी का वचन मानते हुए भाई पारो जी ब्रह्म ज्ञानी परमहंस की अवस्था वाले उन्होंने अपना शरीर छड़ दिता। उन्हों का पिंड डल्ला है, अपने सपुत्र बाबा मोहरी जी ने सतगुरु गुरु अमरदास सच्चे पातशाह जी ने 6 सिख दे के कुछ होर नाल सेवादार उन्होंने पिंड भेजा सी। उत्थों संगतां ने दस्या कि भाई पारो जी शरीर छड्डण तो पहला 3 वस्तुआं गुरु साहब जी वास्ते छड गए ने, एक बहुत सुंदर घोड़ी, बहुत कीमती वस्त्र और कुछ माया। वो लिया के बाबा मोहरी जी ने सतगुरु गुरु अमरदास सच्चे पातशाह जी के चरणों में रखी, वो भेटावां महाराज जी नूं दित्तियां और दसियां कि ये भाई पारो जी शरीर छड्डण तो पहला महाराज आप जी वास्ते छड गए सन। गुरु अमरदास सच्चे पातशाह जी ने उन्हां भटावां ते नज़र मारी ते सतगुरु गुरु रामदास महाराज सच्चे पातशाह जिहड़े सेवादार ही ने उस वेले उन्हां कोले, उन्हां नूं बुलाया और सारियां वस्तुआं दे के आखिया सी भी इह घोड़ी भी तुहानूं असीं बख्शिश दित्ती है, वस्त्र भी तुसीं पहनणे ने,
घोड़ी उपर भी आप सवारी करनी और माया जिथे तुहाडा मन करदा तुसी खर्च लैनी है। ये सारिया बख्शां जिहड़ियां सानू भाई पारो जी भेट करके गए असीं तुहानूं दे दित्तियां हन। इत्थों तक आपां कल सतसंग जी प्रसंग विचार लिया सी। अगे जिवें हजूर सच्चे पातशाह महाराज गुरु अमरदास सच्चे पातशाह जी कृपा करदे ने, आओ मन बिरतियां दी एकाग्रता बने तां जो आपां नूं पूरा पूरा लाभ प्राप्त होवे। प्रेम नाल आखो जी सतनाम श्री वाहेगुरु साहिब जी। खर्चो दर्ब चाहे होए जिस में। सतगुरु गुरु अमरदास महाराज सच्चे पातशाह जी ने गुरु रामदास साहब जी नूं कोल बुला के आख्या सी, पुरखा ये जिहड़ा धन है ना भाई पारो जी साडे लई छड्ड के गए, असीं तैनूं दित्ता, जिथे तेरा मन करदा तू खर्च सकदा, अपनी मर्जी नाल इस माया नूं इस धन नूं तू खर्च सकदा, ये तेनूं खुल है। नहीं अधिकार अपर को इसमें। ते किसे होर दा इहदे उत्ते अधिकार नहीं होवेगा भी यह माया कोई भावें साडे पुत्र ही ने साहबजादे वह भी तेरे तो यह माया लै नहीं सकणगे, किसे नूं भी अधिकार नहीं होवेगा यह माया खर्चण दा, तेनूं दित्ती है जिथे तेरा मन करदा तू वरत सकदा है। ले करना मर होए पद बंदे। धन गुरु रामदास सच्चे पातशाह जी ने वह पिटावां प्रवान कीतियां और महाराज तीसरे पातशाह जी के चरणा दे सिर रख के मत्था टेकिया बहुत ही निम्रता नाल जी। गुर प्रसन्त जान आनंदे। धन गुरु अमरदास साहब जी नूं अपने ते प्रसन्न होए जान के बहुत आनंद आया गुरु रामदास सच्चे पातशाह जी नूं। दिन प्रत होवत अत अनुकूले। क्योंकि रोज रोज गुरु अमरदास महाराज गुरु रामदास साहब जी उपर कृपालू हो रहे ने, उन्हां दी कृपा उन्हां दे अनुकूल है क्योंकि उन्हां दी असल विच सेवा देख के गुरु अमरदास महाराज जी प्रसन्न हन। लख गंभीर प्रेम को मूले। क्योंकि प्रेम दा मुढ है असल विच गुरु रामदास सच्चे पातशाह जी। अजर जरन आदक गुण हेरे। किन्ने क गुण ने गुरु रामदास महाराज जी विच, कहिंदे अजर शक्ति नूं जर सकना इह बहुत वड्डा गुण सी जिहड़ा गुरु रामदास साहब जी विच तीसरे पातशाह जी ने देखिया। शक्ति ते साध संग जी संसारी होवे ना किसे बंदे कोले उह भी जरनी बड़ी औखी है, किसी की पहुँच हो थोड़ी बहुत किसी का अहदा उच्चा हो दसदा फिरदा सारे समाज में भी मेरी चलती है पई, अजक लोग मेरे पिछे ने, लोग डरते ने, मैं फोना ते काम करवा। दुनियावी शक्ति माया की शक्ति शरीर की शक्ति नूं ही जरना कठिन है, तो यह जी आत्मक शक्ति आत्मक बल है अध्यात्मक जिहड़ा बल है किसी च आ जाए इहनूं जरना तो बहुत ही कठिन है। जे मान लो किसी विच इन्ना ताण आ गया जो चाहे कर सकता होवे, जो चाहे उन्हूं जर के रखना बहुत कठिन हुंदा। महाराज जी दे आपां बचन पढ़दे ना, ताण हुंदे होए नताणा, किसी विच ताण बहुत है जो मर्जी कर सकता होवे पर फिर भी नताणा होके विचरे, असल विच इह भगत दी निशानी है। कर सके सारा कुछ पर करे ना फिर भी, मत हुंदी होए आणा, मत बहुत है पर फिर भी न्याणियां वांग विचरदा पिया, क्यों क्योंकि जिहड़ा जवाक हुंदा सतसंग जी बालक है छोटा उहदे अंदर कोई फरेब नहीं, छल नहीं, धोखा नहीं हुंदा, कोई वैर नहीं हुंदा, बच्चा बिल्कुल अंदरों निर्मल हुंदा। कहिंदे ने मत बहुत है भगत विच पर फिर भी वह बच्चों वांग विचरदा, जिवें बच्चा निरछल ते निरवैर है इवें भगत भी सारिआं नाल निरवैरी भाव रखदा, ते ताण इहना जो चाहे कर सकदा पर करदा नहीं फिर भी निम्रता च विचरदा, उहनूं कहिंदे असल विच भगत। गुरु अमरदास साहब जी ने डिठा भी गुरु रामदास सच्चे पातशाह जी विच इस अजर शक्ति नूं जर के रखण दा बहुत वड्डा गुण है, सारियां बख्शां उहनां दे अंदर ने पर फिर भी प्रगट नहीं करदे उह। सहत निम्रता सेवक नेरे। बहुत निम्रता नाल सेवा करदे ने गुरु साहब जी दी और गुरु घर दी और आईआं संगतां दी गुरु रामदास साहब जी महाराज। बख्शें बख्शिश करहे निहाल। इउं सच्चे पातशाह जी उहनां नूं बख्शां बख्श के निहाल करदे हन। संगत रहे सदा आल बाल। चार च फिरे गुरु अमरदास साहब जी दे रोज संगतां दी समझ लो तुसीं मेला ही जोड़ मेला ही लगा रहिंदा, इन्नी संगत गोइंदवाल साहब विच आउंदी महाराज जी दे दर्शन करन। चाहे कामना प्राप्त होवे। क्योंकि सब दी इच्छा भी साडी मनोकामना पूरी होवे तां लोक दूरों दूरों चल के गोइंदवाल आउंदे ने, गुरु अमरदास महाराज जी नूं मत्था टेकांगे, उहनां दे सामणे अरदास करांगे, साडी मनोकामना पूरी हो जाएगी। सिमरहि नाम दर्श गुर जोमै। सच्चे पातशाह जी दे दर्शन करदे हन ते महाराज जी दा उपदेश मन के नाम सिमरदे हन जी। पीर रहे बह गोइंदवाल। बहुत भीड लगी रहिंदी गोइंदवाल साहब विखे। कहत मुक्त को तज जंजा। कहिंदे ने संसार दा जंजाल छड के जेड़े मुक्ति चाहुंदे ने ओह दूरों चल के भी गोइंदवाल साहब आ जांदे हन।
ਜਿਸ ਪਰ ਕਿਰਪਾ ਦ੍ਰਿਸ਼ਟ ਪਰ ਜਾਵ ਹੈ, ਜਿਸ ਉੱਪਰ ਵੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦ੍ਰਿਸ਼ਟੀ ਪੈ ਜਾਂਦੀ, ਮਿਹਰ ਦੀ ਨਜ਼ਰ ਜਿਸ ਉੱਪਰ ਵੀ ਪੈ ਜਾਂਦੀ ਹੈ, ਸੋ ਜਨ ਚਾਰ ਪਦਾਰਥ ਪਾਵ ਹੈ, ਇਹਦੇ ਚਾਰ ਪਦਾਰਥ ਪ੍ਰਾਪਤ ਹੋ ਜਾਂਦੇ ਉਸ ਨੂੰ ਜਿਸ ਉੱਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੀ ਨਜ਼ਰ ਪੈ ਜਾਵੇ। ਚਾਰ ਪਦਾਰਥਾਂ ਵਿੱਚ ਸਤਸੰਗਤ ਜੀ ਸਾਰਾ ਕੁਝ ਹੀ ਆ ਜਾਂਦਾ, ਲੋਕ ਪ੍ਰਲੋਕ ਦੇ ਆਪਾਂ ਮਹਾਰਾਜ ਵਿੱਚ ਪੜ੍ਹਿਆ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲੱਗੇ। ਇਹ ਚਾਰ ਪਦਾਰਥ ਨੇ ਧਰਮ ਅਰਥ ਅਰ ਕਾਮ ਮੋਖ, ਚਾਰ ਪਦਾਰਥ ਨਾਥ। ਬੰਦਾ ਧਰਮੀ ਵੀ ਹੋਵੇ, ਧਰਮ ਦੇ ਜਿਹੜੇ 10 ਅੰਗ ਵਿਦਵਾਨਾਂ ਨੇ ਗਿਣੇ ਨੇ ਉਹ ਦਸੇ ਦੇ ਦਸੇ ਗੁਣ ਉਹਦੇ ਵਿੱਚ ਹੋਣ, ਇਹ ਇੱਕ ਪਦਾਰਥ ਸਮਝ ਲਓ ਮਿਲ ਗਿਆ ਵੀ ਬੰਦਾ ਧਰਮੀ ਹੈ। ਅਰਥ ਆਰਥਿਕ ਪੱਖੋਂ ਵੀ ਕੋਈ ਕਮੀ ਨਾ ਹੋਵੇ, ਕਿਸੇ ਪਦਾਰਥ ਦੀ ਕੋਈ ਕਮੀ ਨਹੀਂ। ਫਿਰ ਤੀਸਰਾ ਕਾਮਨਾਵਾਂ ਦੀ ਪੂਰਤੀ ਹੋ ਜਾਏ, ਜੋ ਮਨ ਦਾ ਫੁਰਨਾ ਹੋਵੇ ਉਹ ਗੁਰੂ ਸਾਹਿਬ ਜੀ ਪੂਰਾ ਕਰ ਦਿਆ, ਜੋ ਮਨ 'ਚ ਸਵਾਲ ਉੱਠੇ ਫੁਰਨਾ ਹੋਵੇ ਉਹ ਅਕਾਲ ਪੁਰਖ ਵਾਹਿਗੁਰੂ ਪੂਰਾ ਕਰ ਦੇਵੇ, ਤੀਸਰਾ ਪਦਾਰਥ ਹੈ। ਅਤੇ ਮੋਖ ਚੌਥਾ ਇਹ ਵੀ ਬੰਦ ਖਲਾਸੀ ਹੋ ਜਾਣੀ, ਕੋਈ ਹੰਗਤਾ ਮਮਤਾ ਦਾ ਬੰਧਨ ਸਰੀਰ ਛੱਡਣ ਤੋਂ ਬਾਅਦ ਨਹੀਂ ਰਹਿਣਾ, ਜੀਵ ਆਤਮਾ ਉਸ ਅਕਾਲ ਪੁਰਖ ਵਾਹਿਗੁਰੂ ਵਿੱਚ ਭੇਦ ਹੋ ਜਾਵੇ। ਸਮਝ ਲਓ ਇਸ ਗੁਰਮੁਖ ਨੂੰ ਚਾਰੇ ਪਦਾਰਥ ਬਖਸ਼ ਦਿੱਤੇ ਪਰਮਾਤਮਾ ਨੇ। ਹੁਣ ਕਹਿੰਦੇ ਜਿਹੜਾ ਵੀ ਗੋਇੰਦਵਾਲ ਚੱਲ ਕੇ ਆਉਂਦਾ ਅਤੇ ਜਿਸ ਉੱਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਿਹਰ ਦੀ ਨਜ਼ਰ ਪਾ ਦਿੰਦੇ ਨੇ ਉਹਨੂੰ ਚਾਰਾਂ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਜੀ। ਇੱਕ ਦਿਨ ਸਖਾ ਬੰਦ ਜਨ ਮਾਹੀ, ਕਹਿੰਦੇ ਇੱਕ ਦਿਨ ਕੁਝ ਕੁ ਸੰਗਤ ਕੁਝ ਗੁਰਸਿੱਖ ਇੱਕ ਥਾਂ ਤੇ ਬੈਠੇ ਹੋਏ ਸਨ, ਉਤੋਂ ਮੋਹਰੀ ਬਾਤਨ ਪ੍ਰਾਹੀ, ਤੇ ਬਾਬਾ ਮੋਹਰੀ ਜੀ ਉਹਨਾਂ ਸੰਗਤਾਂ ਦੇ ਵਿੱਚ ਬੈਠੇ ਹੋਏ ਬਚਨ ਬਲਾਸ ਕਰਦੇ ਪਏ ਸਨ, ਕੁਝ ਗੱਲਬਾਤ ਚੱਲਦੀ ਪਈ ਸੀ ਜੀ। ਵਿਵਹਾਰਨ ਕੀ ਚਰਚਾ ਕਰੇ, ਅਸਲ 'ਚ ਚਰਚਾ ਚੱਲਦੀ ਪਈ ਸੀ ਕੁਝ ਵਿਹਾਰਾਂ ਦੀ, ਸੰਸਾਰਕ ਕੰਮਾਂ ਦੀ ਚਰਚਾ ਚੱਲਦੀ, ਕੋਈ ਬ੍ਰਹਮ ਗਿਆਨ ਦੀ ਚਰਚਾ ਨਹੀਂ ਸੀ ਚੱਲ ਰਹੀ। ਕੁਦਰਤੀ ਬਾਬਾ ਮੋਹਰੀ ਜੀ ਬੈਠੇ ਸਨ, ਕੁਝ ਸਿੱਖ ਸੰਗਤਾਂ ਬੈਠੀਆਂ, ਕੁਝ ਉਹਨਾਂ ਦੇ ਸੰਬੰਧੀ ਬੈਠੇ ਨੇ, ਤੇ ਉਹਨਾਂ ਵਿੱਚ ਸੰਸਾਰਕ ਗੱਲਾਂ ਕਰਦੇ ਪਏ ਬਾਬਾ ਮੋਹਰੀ ਜੀ। ਰੀਤ ਅਨੇਕ ਬੋਲ ਬੋ ਧਰ, ਕਹਿੰਦੇ ਕਈ ਰੀਤੀਆਂ ਦੇ ਬੋਲ, ਕੋਈ ਅੱਗਿਓਂ ਕੁਝ ਬੋਲਦਾ, ਕੁਝ ਬਾਬਾ ਮੋਹਰੀ ਜੀ ਜਵਾਬ ਦਿੰਦੇ, ਫਿਰ ਕੋਈ ਬਚਨ ਬਾਬਾ ਮੋਹਰੀ ਜੀ ਕਰਦੇ ਤੇ ਉਹ ਸੁਣਦੇ ਪਏ ਨੇ ਸਿੱਖ। ਤਹਾਂ ਮੋਹਰੀ ਬਾਤ ਉਚਾਰੀ, ਕਹਿੰਦੇ ਗੱਲ ਚੱਲਦਿਆਂ ਚੱਲਦਿਆਂ ਫਿਰ ਬਾਬਾ ਮੋਹਰੀ ਜੀ ਨੇ ਇੱਕ ਬਚਨ ਏਦਾਂ ਕੀਤਾ ਜੀ, ਜਬ ਕੀ ਹਮਨੇ ਸੁਰਤ ਸੰਭਾਲੀ। ਬਾਬਾ ਮੋਹਰੀ ਜੀ ਕਹਿਣ ਲੱਗੇ ਵੀ ਗੁਰਮੁਖੋ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਇੱਥੇ ਗੋਇੰਦਵਾਲ ਦੀ ਧਰਤੀ ਤੇ, ਕਿਉਂਕਿ ਗੁਰੂ ਅਮਰਦਾਸ ਸਾਹਿਬ ਜੀ ਦੇ ਉਹ ਸਾਹਿਬਜ਼ਾਦੇ ਨੇ, ਕਹਿੰਦੇ ਜਦੋਂ ਤੋਂ ਮੈਂ ਸੁਰਤ ਸੰਭਾਲੀ ਹੈ। ਲੱਖ ਟਕ ਇੱਕ ਥਾਨ ਅਸ਼ਿਖ, ਕੋਈ ਸੰਸਾਰਕ ਗੱਲ ਚੱਲਦੀ ਪਈ ਸੀ, ਮਾਇਆ ਦੀ ਗੱਲ ਚੱਲੀ, ਤੇ ਬਾਬਾ ਮੋਹਰੀ ਜੀ ਕਹਿੰਦੇ ਜਦੋਂ ਦੀ ਮੈਂ ਸੁਰਤ ਸੰਭਾਲੀ ਮੈਂ ਲੱਖ ਟਕਾ ਅਜੇ ਤੱਕ ਇਕੱਠਾ ਕਦੇ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ। ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ ਤੇ ਗੁਰੂ ਸਾਹਿਬ ਤਿੰਨਾਂ ਲੋਕਾਂ ਦੇ ਮਾਲਕ ਨੇ, ਪਰ ਫਿਰ ਵੀ ਮੈਂ ਆਪਣੀਆਂ ਅੱਖਾਂ ਨਾਲ ਕਦੀ ਲੱਖ ਟਕਾ ਅਜੇ ਤੱਕ ਦੇਖਿਆ ਨਹੀਂ ਹੈ। ਅਬਲੋ ਨਹੀਂ ਬਲੋਚਣ ਦੇਖਾ, ਕਹਿੰਦੇ ਅਜੇ ਤੱਕ ਦੇਖੋ ਮੈਂ ਇਹ ਲੱਖ ਰੁਪਈਆ ਇਕੱਠਾ ਨਹੀਂ ਦੇਖਿਆ। ਨਹਿ ਭਾਵੈ ਸਤਿਗੁਰ ਕੋ ਮਾਇਆ, ਤੇ ਫਿਰ ਆਪ ਹੀ ਬਾਬਾ ਮੋਹਰੀ ਜੀ ਕਹਿੰਦੇ ਵੀ ਕਿਉਂ ਨਹੀਂ ਦੇਖਿਆ, ਕੋਈ ਕਮੀ ਨਹੀਂ ਮਹਾਰਾਜ ਦੇ ਦਰ ਤੇ, ਪਰ ਗੁਰੂ ਸਾਹਿਬ ਜੀ ਮਾਇਆ ਨੂੰ ਵਰਜ ਕੇ ਰੱਖਦੇ ਆ, ਮਹਾਰਾਜ ਨੂੰ ਇਹ ਪਾਉਂਦਾ ਹੀ ਨਹੀਂ ਵੀ ਬਹੁਤ ਜ਼ਿਆਦਾ ਮਾਇਆ ਦੇ ਢੇਰ ਮਾਇਆ ਦੇ ਅੰਬਾਰ ਇਕੱਠੇ ਕੀਤੇ ਜਾਣ। ਕਰੇ ਹਟਾਮਨ ਹੋਏ ਜਹ ਦਾਇਆ, ਜੇ ਕੋਈ ਬਹੁਤ ਸਾਰੀ ਮਾਇਆ ਲੈ ਕੇ ਵੀ ਆਉਂਦਾ ਤੇ ਸੱਚੇ ਪਾਤਸ਼ਾਹ ਹਟਾ ਦਿੰਦੇ, ਵਰਜ ਦਿੰਦੇ, ਕਹਿੰਦੇ ਨਹੀਂ ਭਾਈ ਜਿੰਨੀ ਕੁ ਲੰਗਰਾਂ 'ਚ ਚਾਹੀਦੀ ਬਸ ਉਨੀ ਕੁ ਰਸਤ ਪਾਣੀ ਤੂੰ ਦੇ ਦੇ, ਬਾਕੀ ਮਾਇਆ ਸਾਨੂੰ ਚਾਹੀਦੀ ਨਹੀਂ। ਇਉਂ ਗੁਰੂ ਅਮਰਦਾਸ ਮਹਾਰਾਜ ਵਰਜ ਦਿੰਦੇ ਨੇ। ਬਾਬਾ ਮੋਹਰੀ ਜੀ ਕਹਿੰਦੇ ਫਿਰ ਦੇਖਣੇ ਕਿੱਥੋਂ ਸੀ ਅਸੀਂ ਪੈਸੇ, ਮੈਂ ਲੱਖ ਰੁਪਈਆ ਕਿੱਥੋਂ ਦੇਖ ਲੈਂਦਾ, ਜੇ ਕੋਈ ਲੈ ਕੇ ਆਉਂਦਾ ਤਾਂ ਗੁਰੂ ਸਾਹਿਬ ਜੀ ਪ੍ਰਵਾਨ ਨਹੀਂ ਕਰਦੇ। ਚਾਹਤ ਪਿਤਾ ਗੁਰੂ ਜਿਸ ਨਾਹੀ, ਪਿਤਾ ਗੁਰੂ ਜੀ ਦੀ ਜਿੰਨਾ ਚਿਰ ਚਾਹਤ ਨਹੀਂ ਇੱਛਾ ਨਹੀਂ ਹੈ ਮਾਇਆ ਦੀ, ਸੋ ਕਿਸ ਰੀਤ ਆਏ ਹਮ ਪਾਹੀ। ਬਾਬਾ ਮੋਹਰੀ ਜੀ ਉਹਨਾਂ ਸਿੱਖਾਂ ਨੂੰ ਕਹਿ ਰਹੇ ਵੀ ਕਿਵੇਂ ਮਾਇਆ ਸਾਡੇ ਕੋਲ ਆ ਸਕਦੀ ਜਦੋਂ ਗੁਰੂ ਸਾਹਿਬ ਆਗਿਆ ਹੀ ਨਹੀਂ ਦਿੰਦੇ, ਕਿਸੇ ਕੋਲ ਲੈਂਦੇ ਹੀ ਨਹੀਂ, ਪ੍ਰਵਾਨ ਹੀ ਨਹੀਂ ਕਰਦੇ ਹਨ ਮਾਇਆ, ਤੇ ਮੈਂ ਕਿੱਥੋਂ ਲੱਖ ਰੁਪਈਆ ਦੇਖਣਾ ਸੀ। ਤਿੰਨ ਕੋ ਦਿਓ ਪਦਾਰਥ ਆਵਹਿ, ਕਿਉਂਕਿ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਪਦਾਰਥ ਹੀ ਸਾਡੇ ਕੋਲ ਆਉਣਾ, ਤੇ ਜੇ ਮਹਾਰਾਜ ਨੇ ਮਾਇਆ ਵਰਜ ਕੇ ਰੱਖੀ ਹੈ ਇਸੇ ਕਰਕੇ ਮੈਂ ਦੇਖੇ ਨਹੀਂ ਕਦੀ। ਹੋਏ ਜੇ ਨਹੀਂ ਕਹਾਂ ਕਰ ਪਾਵਹਿ, ਜੇ ਮਹਾਰਾਜ ਪ੍ਰਵਾਨ ਹੀ ਨਾ ਕਰਨਗੇ ਮਾਇਆ ਹੋਵੇਗੀ ਨਾ ਘਰ, ਤੇ ਫਿਰ ਮੇਰੇ ਕੋਲ ਕਿੱਥੋਂ ਆਵੇਗੀ। ਅੰਤਰਜਾਮੀ ਗੁਰ ਸਭ ਜਾਣੀ, ਇਹ ਬਾਬਾ ਮੋਹਰੀ ਜੀ ਨੇ ਇਧਰੋਂ ਬਚਨ ਕੀਤਾ ਸੰਗਤ ਵਿੱਚ, ਉਧਰੋਂ ਅੰਤਰਜਾਮੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜਾਣ ਲਿਆ ਵੀ ਇਹ ਮਾਇਆ ਦੀ ਗੱਲ ਕਰਦਾ ਪਿਆ ਸਾਡਾ ਸਾਹਿਬਜ਼ਾਦਾ। ਨਰਨ ਵਿਖੇ ਜਿਮ ਪੁੱਤਰ ਬਖਾਨੀ, ਜਿਵੇਂ ਸਾਰੇ ਸੰਗਤਾਂ ਦੇ ਵਿੱਚ ਸਿੱਖਾਂ ਦੇ ਵਿੱਚ ਉਹਨਾਂ ਦਾ ਪੁੱਤਰ ਉਹਨਾਂ ਦਾ ਸਾਹਿਬਜ਼ਾਦਾ ਕਹਿੰਦਾ ਪਿਆ, ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜਾਣ ਲਿਆ ਜੀ। ਚਿਤਵਤ ਚਿਤ ਸੁਤ ਸ਼ੰਕਾ ਹਰਣੀ, ਤੀਸਰੇ ਪਾਤਸ਼ਾਹ ਜੀ ਨੇ ਇਹ ਨਾਲ ਹੀ ਫੈਸਲਾ ਕਰ ਲਿਆ ਜਾਣ ਕੇ ਵੀ ਆਪਣੇ ਪੁੱਤਰ ਦੇ ਮਨ ਦਾ ਸ਼ੰਕਾ ਦੂਰ ਕਰਨਾ ਚਾਹੀਦਾ, ਕਿਉਂਕਿ ਸੰਗਤ 'ਚ ਬੈਠਾ ਕਹਿ ਰਿਹਾ ਵੀ ਮਹਾਰਾਜ ਮਾਇਆ ਨਹੀਂ ਆਉਣ ਦਿੰਦੇ, ਮੈਂ ਲੱਖ ਟਕਾ ਕਦੇ ਇਕੱਠਾ ਦੇਖਿਆ ਨਹੀਂ ਹੈ, ਇਹ ਜਿਹੜਾ ਸ਼ੰਕਾ ਪੈ ਗਿਆ ਨਾ ਇਹਦੇ ਮਨ ਵਿੱਚ ਇਹ ਦੂਰ ਕਰਨਾ ਚਾਹੀਦਾ ਹੈ। ਦੋਸ਼ ਦਿਖਾਵਾਂ ਜਸ ਧਨ ਕਰਨੀ, ਮਹਾਰਾਜ ਕਹਿੰਦੇ ਧਨ ਕੋਈ ਬੁਰੀ ਚੀਜ਼ ਤੇ ਨਹੀਂ, ਪਰ ਇਹਦੇ ਬਿਨਾਂ ਜੇ ਜੀਵਨ ਚੱਲਦਾ ਨਹੀਂ ਤੇ ਕੁਝ ਇਹਦੇ ਵਿੱਚ ਦੋਸ਼ ਵੀ ਹੁੰਦੇ ਆ।
ਹੁਣ ਗੁਰੂ ਸਾਹਿਬ ਜੀ ਨੇ ਮਨ 'ਚ ਵਿਚਾਰ ਕੀਤਾ ਵੀ ਆਪਣੇ ਪੁੱਤਰ ਨੂੰ ਧਨ ਦੇ ਦੋਸ਼ ਵਿਖਾਉਣੇ ਚਾਹੀਦੇ ਤਾਂ ਇਹ ਐਸੇ ਫੁਰਨੇ ਕਰਨ ਨੂੰ ਹਟੇਗਾ। ਅਗਲੇ ਦਿਵਸ ਗੁਰੂ ਫੁਰਮਾਏਵ ਕਹਿੰਦੇ ਅਗਲੇ ਦਿਨ ਮਹਾਰਾਜ ਤੀਸਰੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਮੁਖ ਤੋਂ ਹੁਕਮ ਕਰ ਦਿੱਤਾ ਸਾਰੀਆਂ ਸੰਗਤਾਂ ਨੂੰ। ਸੰਗਤ ਮਹਿ ਜੇ ਤਕ ਸਿਖ ਆਏਵ ਮਹਾਰਾਜ ਨੇ ਆਖਿਆ ਵੀ ਅੱਜ ਜਿੰਨੀ ਕੁ ਸੰਗਤ ਆਵੇਗੀ ਸਾਡੇ ਦਰਸ਼ਨ ਕਰਨ ਵਾਸਤੇ ਜਾ ਪਹੁੰਚੇ ਪਰਸਨ ਕੋ ਹਮੇ ਮਹਾਰਾਜ ਨੇ ਆਖਿਆ ਜਦੋਂ ਵੀ ਸਾਡੇ ਚਰਨ ਪਰਸਨ ਲਈ ਅੱਜ ਜਿਹੜਾ ਵੀ ਮੱਥਾ ਟੇਕਣ ਵਾਸਤੇ ਦਰਸ਼ਨ ਕਰਨ ਵਾਸਤੇ ਆਵੇਗਾ ਪੈਸੇ ਪੰਜ ਲਿਆਏ ਤੇ ਸਮੇ ਮਹਾਰਾਜ ਨੇ ਆਖਿਆ ਵੀ ਅੱਜ ਸਮਝ ਲਓ ਤੁਸੀਂ ਸਾਡਾ ਹੁਕਮ ਹੈ ਵੀ ਪੰਜ ਪੈਸੇ ਮੱਥਾ ਹਰੇਕ ਨੇ ਟੇਕਣਾ ਹੀ ਟੇਕਣਾ ਘੱਟ ਤੋਂ ਘੱਟ। ਉਵੇਂ ਅਗਲੇ ਦੀ ਮਰਜ਼ੀ ਕੋਈ ਟਕਾ ਟੇਕੇ ਇੱਕ ਪੈਸਾ ਟੇਕੇ ਟੇਕੇ ਨਾ ਟੇਕੇ ਉਹ ਗੁਰੂ ਸਾਹਿਬ ਜੀ ਕੋਈ ਸ਼ਰਤ ਨਹੀਂ ਸੀ ਲਾਉਂਦੇ ਪਰ ਅੱਜ ਮਹਾਰਾਜ ਨੇ ਹੁਕਮ ਕਰਤਾ ਕਹਿੰਦੇ ਅੱਜ ਜਿਹੜਾ ਵੀ ਮੱਥਾ ਟੇਕਣ ਆਵੇਗਾ ਭਾਈ ਪਹਿਰੇਦਾਰੋ ਤੁਸੀਂ ਉਹਨੂੰ ਕਹਿ ਦੇਣਾ ਵੀ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ ਹੈ ਗੁਰੂ ਸਾਹਿਬ ਜੀ ਦਾ ਹੁਕਮ ਹੈ। ਧਰ ਧਰ ਅੱਗੇ ਬੰਦਨ ਕਰੇ ਜਿਹਨੇ ਵੀ ਬੰਦਨਾ ਕਰਨੀ ਹੈ ਪਹਿਲਾਂ ਪੰਜ ਪੈਸੇ ਉਹ ਮਾਇਆ ਅੱਗੇ ਰੱਖੇ ਤੇ ਫਿਰ ਮੱਥਾ ਟੇਕੇ। ਹਿਮ ਗੁਰ ਆਗਿਆ ਸਿਰ ਪਰ ਧਰੇ ਕਹਿੰਦੇ ਲੋਕਾਂ ਨੇ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਦੀ ਆਗਿਆ ਸਿਰ ਮੱਥੇ ਤੇ ਮੰਨ ਲਈ ਜੀ। ਸਗਰੇ ਨਗਰ ਸੰਗਤਾਂ ਜੇ ਕਹਿੰਦੇ ਪਹਿਲਾਂ ਤਾਂ ਗੋਇੰਦਵਾਲ ਨਗਰ ਦੀਆਂ ਜਿੰਨੀਆਂ ਸੰਗਤਾਂ ਫਿਰ ਲਾਗੇ ਲਾਗੇ ਨਗਰਾਂ ਵਿੱਚ ਕਿਉਂਕਿ ਰਾਤ ਮਹਾਰਾਜ ਜੀ ਨੇ ਹੁਕਮ ਕੀਤਾ ਸੀ ਵੀ ਕੱਲ ਨੂੰ ਜਿਹੜਾ ਸਾਡੇ ਦਰਸ਼ਨ ਕਰਨ ਆਵੇ ਉਹ ਪੰਜ ਪੈਸੇ ਲੈ ਕੇ ਆਵੇ। ਗੁਰ ਆਇਸ ਸੁਣ ਸੁਣ ਕਰਤੇ ਗੁਰੂ ਸਾਹਿਬ ਜੀ ਦੀ ਇਹ ਆਗਿਆ ਇਹ ਹੁਕਮ ਸੁਣ ਸੁਣ ਕੇ ਸਾਰੇ ਲੋਕ ਹੋਤ ਪ੍ਰਾਤ ਕੇ ਸਤਿਗੁਰ ਬੈਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਤੇ ਸਾਰੀਆਂ ਸੰਗਤਾਂ ਨੇ ਤਿਆਰੀ ਉਸੇ ਤਰ੍ਹਾਂ ਕਰ ਲਈ। ਜਦੋਂ ਅੰਮ੍ਰਿਤ ਵੇਲਾ ਅਗਲੇ ਦਿਨ ਦਾ ਹੋਇਆ ਗੁਰੂ ਸਾਹਿਬ ਜੀ ਬੈਠੇ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਆਮ ਹੈ ਸਿੱਖ ਭੇਟ ਲੈ ਪੈਸੇ ਤੇ ਪੰਜ ਪੰਜ ਪੈਸੇ ਲੈ ਕੇ ਬਹੁਤ ਸਾਰੀਆਂ ਸਿੱਖ ਸੰਗਤਾਂ ਆ ਗਈਆਂ ਭੇਟਾ ਲੈ ਕੇ ਜੀ। ਧਰ ਧਰ ਆ ਗਏ ਬੰਧਨ ਠੰਨ ਹੈ ਮਹਾਰਾਜ ਜੀ ਦੇ ਚਰਨਾਂ ਵਿੱਚ ਪੰਜ ਪੈਸੇ ਰੱਖ ਰੱਖ ਕੇ ਘੱਟ ਤੋਂ ਘੱਟ ਪੰਜ ਪੈਸੇ ਰੱਖ ਰੱਖ ਕੇ ਸਾਰਿਆਂ ਨੇ ਬੰਦਨਾ ਕੀਤੀ ਮੱਥਾ ਟੇਕਿਆ। ਦਰਸ਼ਨ ਸਤਿਗੁਰ ਪ੍ਰੇਮ ਮਹਾਨ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੜੇ ਪ੍ਰੇਮ ਨਾਲ ਸੰਗਤਾਂ ਦਰਸ਼ਨ ਕਰਦੀਆਂ ਪਈਆਂ ਹਨ। ਇੱਕ ਜਾਮ ਲਓ ਸ਼੍ਰੀ ਪ੍ਰਭ ਵੈਸੇ ਇੱਕ ਪਹਿਰ ਤੱਕ ਸੱਚੇ ਪਾਤਸ਼ਾਹ ਜੀ ਨੇ ਬੈਠ ਕੇ ਸੰਗਤ ਨੂੰ ਦਰਸ਼ਨ ਬਖਸ਼ੇ ਹਨ ਭਾਵ ਤਿੰਨ ਘੰਟੇ ਗੁਰੂ ਅਮਰਦਾਸ ਮਹਾਰਾਜ ਜੀ ਬੈਠੇ ਰਹੇ ਤੇ ਸੰਗਤ ਮੱਥਾ ਟੇਕਣ ਲਈ ਲਗਾਤਾਰ ਆਉਂਦੀ ਰਹੀ ਜੀ। ਲੱਗਿਓ ਢੇਰ ਆਏ ਬਹੁ ਪੈਸੇ ਇਹਦੇ ਬਹੁਤ ਸਾਰੀ ਮਾਇਆ ਆ ਗਈ ਢੇਰ ਲੱਗ ਗਿਆ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ। ਪੁੱਤਰ ਮੋਹਰੀ ਕੋ ਬੁਲਵਾਏ ਉਸ ਵੇਲੇ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਭੇਜ ਕੇ ਤੇ ਆਪਣੇ ਪੁੱਤਰ ਬਾਬਾ ਮੋਹਰੀ ਜੀ ਨੂੰ ਸੱਦਿਆ ਜੀ। ਢਿੱਗ ਬਿਠਾਏ ਕਰ ਪੁੰਨ ਸਮਝਾਏ ਜਦੋਂ ਆਣ ਕੇ ਮੱਥਾ ਟੇਕਿਆ ਬਾਬਾ ਮੋਹਰੀ ਜੀ ਨੇ ਤੇ ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕੀਤਾ ਆਪਣੇ ਕੋਲੇ ਬਿਠਾਲ ਕੇ ਇਨ ਕੋ ਗਿਣ ਕਰ ਲਿਹੋ ਸੰਭਾਰੀ ਮਹਾਰਾਜ ਨੇ ਆਖਿਆ ਬਾਬੇ ਮੋਹਰੀ ਨੂੰ ਪੁੱਤਰ ਆ ਸਾਰੀ ਮਾਇਆ ਜਿੰਨੀ ਹੈ ਨਾ ਅੱਜ ਦੀ ਇਹਨੂੰ ਗਿਣ ਕੇ ਤੇ ਸੰਭਾਲ ਲਾ ਤੂੰ ਖਰਚ ਹੋ ਜਿਹੇ ਠਾਂ ਚਾਹੇ ਤੁਮਾਰੀ ਇਹ ਤੇਰੀ ਹੈ ਮਾਇਆ ਅੱਜ ਦੀ ਸਾਰੀ ਜਿੱਥੇ ਤੇਰਾ ਮਨ ਕਰਦਾ ਖਰਚ ਲਈ ਇਹ ਮਾਇਆ ਅਸੀਂ ਤੈਨੂੰ ਦਿੱਤੀ ਪਰ ਗਿਣ ਇਹਨਾਂ ਨੂੰ ਪਹਿਲਾਂ ਇੱਕ ਵਾਰੀ ਵੀ ਕਿੰਨੀ ਮਾਇਆ ਹੈ ਮਾਨ ਬਾਕ ਤਬ ਗਿਣ ਬੇ ਲੱਗ ਕਹਿੰਦੇ ਮਹਾਰਾਜ ਜੀ ਦਾ ਬਚਨ ਮੰਨ ਕੇ ਬਾਬਾ ਮੋਹਰੀ ਜੀ ਗਿਣ ਲੱਗ ਪਏ ਜੀ ਭਏ ਬ੍ਰਿੰਦ ਦੇਖਤ ਅਨੁਰਾਗ ਕਹਿੰਦੇ ਬੜੀ ਖੁਸ਼ੀ ਹੋਈ ਉਹਨਾਂ ਨੂੰ ਭਾਈ ਇੰਨੀ ਮਾਇਆ ਅੱਜ ਤੇ ਮਹਾਰਾਜ ਜੀ ਨੇ ਮੈਨੂੰ ਦੇ ਦਿੱਤੀ ਸਾਰੀ ਸੰਖਿਆ ਕਰ ਕਰ ਭਏ ਕਰ ਹਕਾਰੇ ਕਹਿੰਦੇ ਗਿਣ ਗਿਣ ਕੇ ਨਾ ਜੀ ਸਿੱਕੇ ਉਹ ਮਾਇਆ ਤਾਂ ਬਾਬਾ ਮੋਹਰੀ ਜੀ ਦੇ ਹੱਥ ਕਾਲੇ ਹੋ ਗਏ ਕਿਉਂਕਿ ਸਿੱਕੇ ਵਿੱਚੋਂ ਕਾਲਖ ਨਿਕਲਦੀ ਹੈ ਮਹਾਰਾਜ ਨੇ ਬਚਨ ਕੀਤੇ ਨਾ ਉਜਲ ਕਹਿਹਾ ਚਿਲਕਣਾ ਘੋਟ ਮਕਾਲੜੀ ਮਾਸ ਧੋਤਿਆਂ ਜੂਠਣਾ ਉਤਰੇ ਜੇ ਸਭ ਤੋਂ ਵਾਂ ਤਿਸ ਜਿਵੇਂ ਕਹਿਣ ਦਾ ਭਾਂਡਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਹੈ ਸੂਹੀ ਰਾਗ ਦਾ ਵੀ ਕਹਿਣ ਨੂੰ ਕਿੰਨੀ ਵਾਰੀ ਮਾਂਝ ਕੇ ਸੁੱਕ ਮਾਂਝ ਕਰਕੇ ਆਪਾਂ ਕਹਿਣ ਦਾ ਛੰਨਾ ਰੱਖਿਆ ਹੋਵੇ ਤੇ ਜਦੋਂ ਵੀ ਉਹਦੇ 'ਚ ਹੱਥ ਲਾਵਾਂਗੇ ਕਾਲਖ ਹੱਥ ਨੂੰ ਲੱਗੇਗੀ ਲੱਗੇਗੀ ਇਹ ਉਹਦਾ ਸੁਭਾਅ ਹੈ ਬਰਤਨ ਦਾ ਉਹਨੂੰ 100 ਵਾਰ ਵੀ ਧੋ ਕੇ ਮਾਂਜ ਕੇ ਰੱਖਿਆ ਹੋਵੇ ਤਾਂ ਜਦੋਂ ਵੀ ਉਹਨੂੰ ਹੱਥ ਲਾਉਂਗੇ ਕਾਲਖ ਲੱਗਣੀ ਹੈ ਇਹੀ ਸਿੱਕਿਆਂ 'ਚੋਂ ਕਾਲਖ ਨਿਕਲਦੀ ਸੀ ਕਹਿੰਦੇ ਗਿਣਦਿਆਂ ਗਿਣਦਿਆਂ ਬਾਬਾ ਮੋਹਰੀ ਜੀ ਦੇ ਸਾਰੇ ਹੱਥ ਕਾਲੇ ਹੋ ਗਏ ਜੀ ਸੰਖਿਆ ਕਰ ਕਰ ਭਏ ਕਰ ਕਰੇ ਗਿਣ ਗਿਣ ਕੇ ਪੈਸੇ ਤੇ ਉਹ ਹੱਥ ਜਿਹੜੇ ਸੀ ਕਾਲੇ ਹੋ ਗਏ ਫਿਰ ਪਸੀਨਾ ਆਉਣ ਲੱਗ ਪਿਆ ਫਿਰ ਉਹ ਮੱਥੇ ਤੇ ਲਾਉਂਦੇ ਜਿੱਥੇ ਲਾਉਂਦੇ ਉੱਥੇ ਕਾਲਖ ਲੱਗਦੀ ਜਾਂਦੀ ਬਹੁਤ ਪਖਾਰੇ ਬਿਨਣਾ ਉਤਾਰੇ ਕਹਿੰਦੇ ਕਈ ਵਾਰ ਹੱਥ ਧੋਤੇ ਤੇ ਫਿਰ ਵੀ ਉਹ ਕਾਲਖ ਪੂਰੀ ਤਰ੍ਹਾਂ ਲੱਥੀ ਨਹੀਂ ਬਾਬ ਸ਼੍ਰੀ ਅਮਰਦਾਸ ਬਚਨ ਕਹਿਓ ਜਦੋਂ ਇਹ ਹਾਲਤ ਦੇਖੀ ਬਾਬਾ ਮੋਹਰੀ ਜੀ ਦੀ ਉਸ ਵੇਲੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਪਵਿੱਤਰ ਮੁੱਖ ਤੋਂ ਏਦਾਂ ਬਚਨ ਆਖਿਆ ਜੀ ਧੰਨ ਕੋ ਤੁਮ ਸੁਭਾਵ ਭੀ ਲਹਿਓ ਆਖਿਆ ਪੁੱਤਰ ਦੇਖ ਲਿਆ ਧੰਨ ਦਾ ਸੁਭਾਅ ਤੂੰ ਫੁਰਨਾ ਕੀਤਾ ਸੀ ਵੀ ਇਕੱਠੀ ਮਾਇਆ ਲੱਖ ਕਦੇ ਨਹੀਂ ਦੇਖੇ ਅੱਜ ਤੂੰ ਗਿਣਦਾ ਪਿਆ ਨਾ ਇਹ ਸੁਭਾਅ ਹੈ ਧਨ ਦਾ ਜੇ ਤੇ ਸ਼ੁਭਤ ਭਏ ਕਰ ਕਰੇ ਕੀ ਸੁਭਾਅ ਕਹਿੰਦੇ ਜਿਸ ਧਨ ਨੂੰ ਛੋਹ ਲਈਏ ਬਹੁਤਾ ਜ਼ਿਆਦਾ ਧਨ ਨੂੰ ਪਰਸਾਂਗੇ ਤੇ ਕਾਲੇ ਹੋ ਜਾਂਦੇ ਨੇ ਹੱਥ ਇਹ ਇਸ ਧਨ ਦਾ ਸੁਭਾਅ ਹੈ ਮਨ ਕਾਰੋ ਹੋਏ ਲੱਗ ਬਿਵਹਾਰੇ ਤੇ ਕਹਿੰਦੇ ਜਿਹੜਾ ਮਨ ਵਿੱਚ ਸਿਮਰਨ ਧਨ ਦਾ ਕਰੀ ਜਾਵੇਗਾ ਮਨ ਕਾਰੋ ਹੋਏ ਉਹਦਾ ਮਨ ਕਾਲਾ ਹੋ ਜਾਂਦਾ ਜਿਵੇਂ ਹੱਥ ਲਾਇਆ ਸਿੱਕਿਆਂ ਨੂੰ ਹੱਥਾਂ ਨੂੰ ਕਾਲਖ ਲੱਗਦੀ ਹੈ ਤੇ ਜੇ ਮਨ ਵਿੱਚ ਮਾਇਆ ਦਾ ਸਿਮਰਨ ਚੱਲੀ ਜਾਏ ਨਾ ਮਾਇਆ ਮਨ ਹੁਣ ਵਿਸਰਿਆ ਮੰਗ ਹੈ ਦਮਾ ਦਮ ਗੁਰੂ ਸਾਹਿਬ ਦਾ ਬਚਨ ਹੈ ਕਹਿੰਦੇ ਨੇ ਜੇ ਮਾਇਆ ਚ ਮਨ ਵਿੱਚ ਮਾਇਆ ਦਾ ਹੀ ਸਿਮਰਨ ਚੱਲੀ ਜਾਣਾ ਦਿਨੇ ਰਾਤ ਗੁਰੂ ਸਾਹਿਬ ਨੇ ਆਖਿਆ ਪੁੱਤਰ
ਜਿਵੇਂ ਬਾਹਰੋਂ ਇਹਦੀ ਗਿਣਤੀ ਕੀਤੇ ਹੱਥ ਕਾਲੇ ਹੋ ਗਏ, ਜਿਹਨਾਂ ਦੇ ਮਨ ਚ ਪਰਮੇਸ਼ਰ ਦੇ ਸਿਮਰਨ ਦੀ ਥਾਂ ਤੇ ਮਾਇਆ ਦਾ ਸਿਮਰਨ ਚੱਲਦਾ ਉਹਨਾਂ ਦਾ ਮਨ ਕਾਲਾ ਹੋ ਜਾਂਦਾ ਹੈ। ਜੇ ਸੰਚਤ ਕਰ ਰੱਖੀਅਤ ਭਉਨ, ਜੇ ਕਹਿੰਦੇ ਬਹੁਤ ਸਾਰੀ ਮਾਇਆ ਇਕੱਠੀ ਕਰਕੇ ਆਪਣੇ ਘਰੇ ਰੱਖੀ ਹੋਵੇ ਤਾਂ ਕਹੋ ਹਵਾਲ ਹੋਏ ਪੁਨ ਕੌਣ। ਮਹਾਰਾਜ ਕਹਿੰਦੇ ਦੱਸੋ ਫਿਰ ਉਹਨਾਂ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੇ ਏਦਾਂ ਗਿਣ ਗਿਣ ਕੇ ਇਕੱਠੀ ਕਰ ਕਰਕੇ ਰੱਖੀ। ਇਹਦਾ ਸੁਭਾਅ ਹੈ ਮਾਇਆ ਦਾ ਤਾਂ ਚਿਤਵਨ ਤੇ ਅੰਤਰ ਹੋਏ ਕਰ, ਕਿਉਂਕਿ ਇਹਦੀ ਚਿਤਵਣੀ ਕਰਨ ਕਰਕੇ ਅੰਦਰ ਕਾਲਾ ਹੋ ਜਾਂਦਾ ਬੰਦੇ ਦਾ ਮਨ ਕਾਲਾ ਹੋ ਜਾਂਦਾ ਹੈ। ਅੰਤਰ ਗਮਨ ਹੈ ਸੰਗ ਸਧਾਰ, ਤੇ ਫਿਰ ਕਹਿੰਦੇ ਨੇ ਜਦੋਂ ਅੰਤਲੇ ਸਮੇਂ ਤੇ ਗਮਨ ਕਰਨਾ ਸੰਸਾਰ ਤੋਂ ਇਹਨੇ ਨਾਲ ਵੀ ਕੋਈ ਨੀ ਜਾਣਾ। ਇਹ ਵੀ ਇਹਦਾ ਇੱਕ ਸੁਭਾਅ ਹੈ ਵੀ ਇਹਨੂੰ ਜਿੰਨਾ ਮਰਜ਼ੀ ਕੋਈ ਪ੍ਰੇਮ ਕਰੇ ਮਾਇਆ ਨੂੰ ਇਹਨੇ ਜਾਣਾ ਨੀ ਹੁੰਦਾ ਸੰਸਾਰ ਤੋਂ। ਇਹ ਸੰਸਾਰ ਤੋਂ ਜਾਣ ਲੱਗਿਆ ਨਾਲ ਨੀ ਜਾਣਾ ਹੁੰਦਾ ਜੀ। ਪ੍ਰਥਮੇ ਸੰਚਨ ਅੱਗ ਕਰ ਹੋਏ, ਫਿਰ ਕਹਿੰਦੇ ਇਹਦਾ ਇੱਕ ਹੋਰ ਸੁਭਾਅ, ਪ੍ਰਥਮੇ ਸੰਚਨ ਅੱਗ, ਅੱਗ ਹੁੰਦੇ ਪਾਪ। ਕਹਿੰਦੇ ਪਾਪ ਕੀਤੇ ਬਿਨਾਂ ਇਹ ਇਕੱਠੀ ਨਹੀਂ ਹੁੰਦੀ, ਪਾਪਾਂ ਵਾਜੋਂ ਹੋਵੇ ਨਾ ਹੀ ਮੋਇਆ ਸਾਥ ਨਾ ਜਾਈ ਗੁਰੂ ਸਾਹਿਬ ਜੀ ਦੇ ਬਚਨ ਨੇ। ਕਿਉਂਕਿ ਜੇ ਤਾਂ ਅੰਬਾਰ ਇਕੱਠੇ ਕਰਨੇ ਤੇ ਫਿਰ ਪਾਪ ਕਰਨਾ ਹੀ ਪੈਣਾ, ਪਾਪ ਕਰਕੇ ਹੀ ਸਾਥ ਸੁਣ ਜੀ। ਇਹ ਧਰਮ ਦੀ ਕਿਰਤ ਵਿੱਚੋਂ ਚਲੋ ਕੁਝ ਗੁਰਮੁਖਾਂ ਦੀ ਕਮਾਈ ਚ ਗੁਰੂ ਸਾਹਿਬ ਜੀ ਬਰਕਤ ਪਾਉਂਦੇ ਨੇ, ਪਰ ਉਹ ਫਿਰ ਕਰੋੜਾਂ ਅਰਬਾਂ ਨਹੀਂ ਹੁੰਦੇ, ਹੁੰਦੀ ਹੈ ਬਰਕਤ ਉਦਾਂ। ਪਰ ਜੇ ਇੱਦਾਂ ਢੇਰ ਇਕੱਠੇ ਕਰਨੇ ਆ ਵਾਰ ਲਾਉਣਾ, ਮਾਰੇ ਕਹਿੰਦੇ ਪਾਪ ਕੀਤੇ ਬਿਨਾਂ ਤੇ ਇਕੱਠੀ ਨਹੀਂ ਹੋਣੀ ਫਿਰ, ਤੇ ਨਾਲ ਇਹਨੇ ਜਾਣਾ ਕੋਈ ਨਹੀਂ ਹੁੰਦਾ। ਆ ਪਾਪ ਹੀ ਇਹਨਾਂ ਲੋਕਾਂ ਦੇ ਨਿਆਣਿਆਂ ਨੂੰ ਦੇ ਦੇ ਕੇ ਡਰੱਗ ਤਾਂ ਚਲੋ ਕਿਸੇ ਨੇ 100 ਕਰੋੜ 200 400 600 ਜਿੰਨਾ ਮਰਜ਼ੀ, ਪਰ ਉਹ ਛਾਤੀ ਤੇ ਰੱਖ ਕੇ ਥੋੜ੍ਹਾ ਲੈ ਜਾਣਾ ਲੋਕਾਂ ਦੇ ਬੱਚਿਆਂ ਨੂੰ ਮਾਰ ਮਾਰ ਕੇ ਜਿਹੜੇ ਪੈਸੇ ਇਕੱਠੇ ਕੀਤੇ, ਪਾਪ ਹੀ ਹੈ ਨਾ ਇਹ। ਗੁਰੂ ਸਾਹਿਬ ਨੇ ਆਖਿਆ ਪੁੱਤਰ ਦੇਖ ਲਾ ਤੂੰ, ਮਨ ਜਿਹਦਾ ਸਿਮਰਨ ਚੱਲੇ ਤੇ ਮਨ ਕਾਲਾ, ਹੱਥਾਂ ਦੇ ਨਾਲ ਇਹ ਤੈਨੂੰ ਗਿਣਦਿਆਂ ਹੱਥ ਕਾਲੇ, ਫਿਰ ਪਾਪ ਕੀਤੇ ਬਿਨਾਂ ਇਹਦੇ ਢੇਰ ਨਹੀਂ ਲੱਗਦੇ ਹਨ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਗੁਰੂ ਸਾਹਿਬ ਜੀ ਦੇ ਬਚਨ ਜੋ ਕਰੇ ਤਿਸ ਹੀ ਕਹੋ ਫਿਰ ਖਾਏ। ਕਹਿੰਦੇ ਇਹ ਸੁਭਾਅ ਇਹਦਾ, ਇਹਦੀ ਪੂਜਾ ਕਰਨ ਵਾਲੇ ਨੂੰ ਸਾਧ ਸੰਗਤ ਜੀ ਨਿਗਲੇ। ਹਾਲਾਂਕਿ ਇਹਦਾ ਦੂਸਰਾ ਪੱਖ ਵੀ ਆਪਾਂ ਵੇਖਾਂਗੇ ਭਾਈ, ਮਾਇਆ ਬਿਨਾਂ ਸੰਸਾਰ ਤੇ ਜੀਵਨ ਨਹੀਂ ਚੱਲਣਾ ਹੁੰਦਾ। ਇਸੇ ਲਈ ਮਹਾਰਾਜ ਜੀ ਨੇ ਆਖਿਆ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਕਿਰਤ ਜ਼ਰੂਰ ਕਰਨੀ ਹੈ ਕਿਉਂਕਿ ਜੀਵਨ ਇਹਦੇ ਬਿਨਾਂ ਚੱਲਣਾ ਨਹੀਂ। ਪਰ ਜੇ ਜੀਵਨ ਦਾ ਮਨੋਰਥ ਹੀ ਸਿਰਫ ਮਾਇਆ ਹੋ ਜਾਵੇ, ਸਿਰਫ ਵੀ ਜਿੰਨੇ ਮਰਜ਼ੀ ਪਾਪ ਪੈਣ ਆਪਾਂ ਕਰਨੇ ਆ, ਪਰ ਇਹ ਇਕੱਠੀ ਕਰਨੀ ਹੈ, ਫਿਰ ਜੀਵਨ ਗਿਆ। ਫਿਰ ਕਹਿੰਦੇ ਉਹ ਪਾਪ ਹੀ ਲੈ ਕੇ ਡੁੱਬ ਜਾਣਗੇ। ਉਵੇਂ ਧਰਮ ਦੀ ਕਿਰਤ ਤੋਂ ਮਹਾਰਾਜ ਜੀ ਨੇ ਮਨਾ ਨਹੀਂ ਕੀਤਾ ਕਿਤੇ ਵੀ, ਕਿਉਂਕਿ ਜੀਵਨ ਤਾਂ ਹੀ ਚੱਲੇਗਾ ਨਾ। ਪਰ ਕਈਆਂ ਦੇ ਜੀਵਨ ਦਾ ਲਕਸ਼ ਜਿਹੜਾ ਨਿਸ਼ਾਨਾ, ਉਹ ਸਿਰਫ ਮਾਇਆ ਇਕੱਠੀ ਕਰਨੀ ਹੋ ਜਾਂਦਾ। ਅਸਲ ਵਿੱਚ ਜੀਵਨ ਦਾ ਨਿਸ਼ਾਨਾ ਹੈ ਅਕਾਲ ਪੁਰਖ ਵਾਹਿਗੁਰੂ ਦੀ ਨੇੜਤਾ ਪ੍ਰਾਪਤ ਕਰਨੀ, ਤੇ ਮਾਇਆ ਸੰਸਾਰ ਵਿੱਚ ਸਤਸੰਗ ਜੀ ਜੀਵਨ ਚਲਾਉਣ ਲਈ ਹੁੰਦੀ ਹੈ। ਠੀਕ ਹੈ, ਇਹ ਰੋਜੀ ਦਾ ਸਾਧਨ ਹੈ, ਪਰ ਇਹਨੂੰ ਜੀਵਨ ਦਾ ਕੋਈ ਏਮ ਨਾ ਬਣਾਵੇ, ਇਹ ਨਾ ਸੋਚੇ। ਇਸ ਲਈ ਗੁਰੂ ਸਾਹਿਬ ਜੀ ਦੱਸਦੇ ਪਏ ਹਨ, ਚਿਤਵਨ ਤੇ ਅੰਤਰ ਹੋਏ ਕਰ, ਕਹਿੰਦੇ ਇਹਦੀ ਚਿਤਵਣੀ ਕਰਨ ਕਰਕੇ ਅੰਦਰ ਕਾਲਾ ਹੋ ਜਾਂਦਾ ਜੀ। ਅੰਤ ਗਮਨ ਨਹਿ ਸੰਗ ਸਧਾਰ, ਅੰਤ ਨੂੰ ਜਾਣ ਲੱਗਿਆ ਨੇ ਨਾਲ ਵੀ ਕੋਈ ਨੀ ਜਾਣਾ ਹੁੰਦਾ। ਪ੍ਰਥਮੇ ਸੰਚਨ ਅੱਗ ਕਰ ਹੋਏ, ਪਹਿਲਾਂ ਦਿਨ ਉਹ ਇਕੱਠੀ ਕਰਨ ਵਾਸਤੇ ਪਾਪ ਬੜੇ ਕਰਨੇ ਪੈਂਦੇ ਹਨ। ਯਤਨ ਅਨੇਕਨ ਤੇ ਅਵਲੋਏ, ਤੇ ਫਿਰ ਬਹੁਤ ਯਤਨ ਕੀਤਿਆਂ ਬਹੁਤ ਪਾਪ ਕੀਤਿਆਂ ਇਕੱਠੀ ਹੋ ਜਾਂਦੀ ਹੈ। ਹੁਣ ਰੱਖਣ ਮੈਂ ਤ੍ਰਾਸ ਮਹਾਂ, ਫਿਰ ਮਹਾਰਾਜ ਕਹਿੰਦੇ ਇਹਨੂੰ ਰੱਖਣ ਦੇ ਵਿੱਚ ਬਹੁਤ ਖਤਰਾ ਹੁੰਦਾ, ਬੜਾ ਡਰ ਹਰ ਵੇਲੇ ਲੱਗਾ ਰਹਿੰਦਾ, ਜੇ ਬਹੁਤ ਜ਼ਿਆਦੀ ਹੈ ਕੋਲ ਤੇ ਇਹਨੂੰ ਰੱਖੇ ਬੰਦਾ ਸਾਂਭੇ ਕਿਵੇਂ। ਤਸਕਰ ਨਿਰਪ ਆਦਿਕ ਬਲਵਾਨ, ਤਸਕਰ ਚੋਰਾਂ ਤੋਂ ਬਚਾ ਕੇ ਰੱਖਣੀ ਪੈਂਦੀ ਆ, ਨਿਰਪ ਰਾਜਾ ਖੋਹ ਕੇ ਲੈ ਜਾਂਦਾ ਹੈ, ਫਿਰ ਬਲਵਾਨ ਤਕੜੇ ਲੋਕ ਵੀ ਲੈ ਜਾਂਦੇ ਨੇ ਸਿੱਧਾ, ਕਦੀ ਚੋਰੀ ਹੋ ਗਈ ਕਦੇ ਡਾਕਾ ਵੱਜ ਗਿਆ। ਕਹਿੰਦੇ ਫਿਰ ਇਹ ਵੀ ਬੜਾ ਖਤਰਾ ਹੁੰਦਾ ਵੀ ਇਹਨੂੰ ਲੁਕਾਵੇ ਕਿੱਥੇ, ਇਹਨੂੰ ਰੱਖੇ ਕਿੱਥੇ। ਮਹਾਰਾਜ ਕਹਿੰਦੇ ਇਹ ਪਹਿਲਾਂ ਤੇ ਪਾਪ ਕਰਕੇ ਇਕੱਠੀ ਕਰਨੀ, ਫਿਰ ਇਹਨੂੰ ਸਾਂਭਣ ਦਾ ਬਹੁਤ ਵੱਡਾ ਖਤਰਾ ਹੁੰਦਾ ਇਹਨੂੰ, ਕਿਉਂਕਿ ਵੇਖੋ ਹੁਣ ਅੱਜ ਕੱਲ੍ਹ ਤੇ ਚਲੋ ਬੈਂਕ ਹੈ, ਪਹਿਲਾਂ ਤਾਂ ਲੋਕ ਕਿਸੇ ਨੇ ਕੰਧ ਚ ਰੱਖ ਲਈ, ਕਿਸੇ ਨੇ ਕੌਲੇ ਚ ਰੱਖ ਲਈ, ਕਿਸੇ ਧਰਤੀ ਚ ਦੱਬ ਲਈ ਬਰਤਨਾਂ ਚ ਪਾ ਕੇ, ਹੁਣ ਬੈਂਕ ਚ ਰੱਖੀ ਤੇ ਚਲੋ ਬੈਂਕ ਚ ਤਾਂ ਕੋਈ ਖਤਰਾ ਨਹੀਂ ਹੁੰਦਾ, ਔਰ ਪਿੱਛੇ ਜੇ ਉੱਥੇ ਉਹਨਾਂ ਨੇ ਲਾਭ ਬਣਾ ਦਿੱਤਾ ਸੀ ਭਾਈ, ਜੇ ਬੈਂਕ ਸਾਧ ਸੰਗਤ ਜੀ ਚਲੀ ਜਾਂਦੀ ਹੈ ਨਾ, ਮੰਨ ਲਓ ਬੈਂਕ ਘਾਟੇ ਚ ਚਲੀ ਗਈ ਤੇ ਜਿਹੜੇ ਖਾਤੇਦਾਰਾਂ ਦੇ ਪੈਸੇ ਬੈਂਕ ਚ ਪਏ, ਕਹਿੰਦੇ ਉਹ ਵਾਪਸ ਨਹੀਂ ਕਰੇਗੀ ਬੈਂਕ, ਭਾਵੇਂ ਹੁਣ ਉਹ ਕਾਨੂੰਨ ਉਹਨਾਂ ਨੇ ਵਾਪਸ ਲੈ ਲਿਆ। ਇਹਦਾ ਮਤਲਬ ਬੈਂਕ ਚ ਪਈ ਨੂੰ ਵੀ ਖਤਰਾ ਹੀ ਸੀ, ਪਤਾ ਨਹੀਂ ਕਿਹੜੇ ਵੇਲੇ ਬੈਂਕ ਆਖ ਦੇਵੇ ਜੀ ਮੈਂ ਤਾਂ ਘਾਟੇ ਚ ਜਾ ਰਿਹਾ, ਤੇ ਉਹ ਲੋਕਾਂ ਦੇ ਵੀ ਪੈਸੇ ਰੱਖ ਲਏ। ਮਹਾਰਾਜ ਕਹਿੰਦੇ ਹੁਣ ਫਿਰ ਇਹ ਖਤਰਾ ਬਣ ਜਾਂਦਾ ਵੀ ਇਹਨੂੰ ਸਾਂਭੀਏ ਕਿਵੇਂ, ਚੋਰੀ ਨਾ ਲੈ ਜਾਏ ਕਿਤੇ, ਕੋਈ ਤਕੜਾ ਬੰਦਾ ਹੀ ਨਾ ਇਹਦੇ ਤੇ ਕਬਜ਼ਾ ਕਰ ਲਵੇ। ਜਾਏ ਤਾਂ ਪ੍ਰਾਣ ਸਮੇਤ ਦੁਖਾਰੇ, ਕਹਿੰਦੇ ਜਦੋਂ ਇਸ ਤਰ੍ਹਾਂ ਪਾਪ ਕਰਕੇ ਇਕੱਠੀ ਕੀਤੀ ਹੋਵੇ ਨਾ ਜੀ, ਜਦੋਂ ਜਾਂਦੀ ਮਹਾਰਾਜ ਕਹਿੰਦੇ ਪ੍ਰਾਣ ਨਾਲ ਹੀ ਲੈ ਜਾਂਦੀ ਬੰਦੇ ਦੇ, ਬਸ ਗਈ ਤਾਂ ਨਾਲ ਹੀ ਹੌਕਾ ਜੇ ਆਉਣਾ ਉਦੋਂ ਹੀ ਚਲੇ ਜਾਵੇ ਪ੍ਰਾਣ ਵੀ ਨਾਲ ਹੀ। ਫਿਰ ਪਾਪਾਂ ਬਾਜੋਂ ਹੋਵੇ ਨਾਹੀਂ ਮੋਇਆ ਸਾਥ ਨਾ ਜਾਈ, ਭਗਤ ਵਿਰੋਧੀ ਬਿਘਨ ਪਸਾਰੇ। ਕਹਿੰਦੇ ਪਾਪਾਂ ਤੋਂ ਬਿਨਾਂ ਇਹਨੇ ਇਕੱਠੀ ਨਹੀਂ ਹੋਣਾ ਤੇ ਮੋਇਆ ਨਾਲ ਨਹੀਂ ਜਾਣਾ, ਤੇ ਭਗਤੀ ਦੀ ਵੱਡੀ ਵਿਰੋਧਣ ਹੈ ਇਹ। ਜੇ ਭਗਤੀ ਕਰਨੀ ਆ
ਤੇ ਫਿਰ ਸਾਧ ਸੰਗਤ ਦੇਖੋ ਆ ਕਬੀਰ ਸਾਹਿਬ ਜੀ ਦੀ ਬਾਬਤ ਆਪਾਂ ਪੰਜਵੇਂ ਪਾਤਸ਼ਾਹੀ ਦਾ ਬਚਨ ਪੜ੍ਹਦੇ ਹਾਂ ਨਾ ਜੀ। ਮਹਾਰਾਜ ਕਹਿੰਦੇ ਨੇ ਬੁਣਨਾ ਤਾਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਬੁਣਨਾ ਤਾਨਾ ਤਿਆਗ ਕੇ ਉਹਨਾਂ ਦੀ ਕਿਰਤ ਹੈ ਭਗਤ ਕਬੀਰ ਸਾਹਿਬ ਜੀ ਦੀ ਤਾਣੀ ਤਾਣੀ ਕੱਪੜਾ ਬੁਣਨਾ, ਉਸੇ ਨਾਲ ਹੀ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ। ਪਰ ਫਿਰ ਵੀ ਜਿਹਨੇ ਭਗਤੀ ਕਰਨੀ ਉਹਨੂੰ ਥੋੜ੍ਹੀ ਦੇਰ ਲਈ ਇਹ ਆਪਣੇ ਕੰਮ ਨੂੰ ਰੋਕਣਾ ਪੈਂਦਾ, ਕਿਉਂਕਿ ਜੇ ਕੰਮ ਨਹੀਂ ਰੋਕਣਾ ਤਾਂ ਫਿਰ ਇਹ ਭਗਤੀ ਦੀ ਵਿਰੋਧੀ ਹੈ। ਬਚਨ ਆ ਗਿਆ ਕਹਿੰਦੀ ਇਹ ਭਗਤੀ ਦਾ ਵਿਰੋਧ ਕਰਦੀ ਹੈ, ਜਾਂ ਤਾਂ ਫਿਰ ਇਹ ਕਮਾ ਲਓ ਜਾਂ ਭਗਤੀ ਦਾ ਉਹ ਕਮਾ ਲਓ। ਹੁਣ ਕਬੀਰ ਸਾਹਿਬ ਹੈ, ਜਦੋਂ ਸਵੇਰਾ ਸਵੇਰ ਹੁੰਦਾ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ, ਕਬੀਰ ਸਾਹਿਬ ਆਪਣੀ ਖੱਡੀ ਰੋਕ ਦਿੰਦੇ ਸੀ। ਕਿੰਨਾ ਜ਼ਰੂਰੀ ਕੰਮ ਹੋਵੇ, ਉਹਨਾਂ ਦੀ ਕਿਰਤ ਵੀ ਇਹੀ ਹੈ, ਪਰ ਉਸ ਵੇਲੇ ਉਹਨਾਂ ਨੇ ਕੱਪੜਾ ਬੁਣਨਾ ਬੰਦ ਕਰ ਦੇਣਾ, ਉਦੋਂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨਾ, ਉਦੋਂ ਰਾਮ ਰਾਮ ਹੀ ਕਰਦੇ ਸੀ। ਸਾਰਾ ਦਿਨ ਆਪਣੀ ਧਰਮ ਦੀ ਕਿਰਤ ਕਰਨੀ, ਖੱਡੀ 'ਚ ਹੀ ਰਹਿਣਾ, ਪਰ ਸ਼ਾਮ ਪਈ ਤਾਂ ਉਸੇ ਵੇਲੇ ਖੱਡੀ ਉਹਨਾਂ ਸੰਕੋਚ ਦੇਣੀ ਹੈ, ਫਿਰ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨਾ। ਬੁਣਨਾ ਤਾਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਕਹਿੰਦੇ ਉਨੀ ਦੇਰ ਲਈ ਉਹ ਤਾਨਾ ਬੁਣਨਾ ਛੱਡ ਦਿੰਦੇ ਸੀ, ਅਕਾਲ ਪੁਰਖ ਦੇ ਨਾਲ ਆਪਣੀ ਪ੍ਰੀਤੀ ਜੋੜ ਲੈਂਦੇ ਸੀ, ਕੰਮ ਰੋਕਣਾ ਪੈਂਦਾ। ਅਤੇ ਜੇ ਬੰਦਾ ਸੋਚੇ ਵੀ ਕੰਮ ਦੀ ਮੈਂ ਇਹ ਜਿੰਨੀ ਦੇਰ ਕੰਮ ਕਰਨਾ ਉਹ ਵੀ 2 ਘੰਟੇ ਵੱਧ ਲਾ ਲੈਂਦਾ ਭਾਈ, ਅਤੇ ਫਿਰ ਇਹ ਭਗਤੀ ਦੀ ਤਾਂ ਵਿਰੋਧੀ ਹੋ ਗਈ ਨਾ। ਹੁਣ ਜਿਹੜਾ ਬੰਦਾ ਆਖੇ ਮੈਂ ਨਿਤਨੇਮ ਲਈ ਵੀ ਜਿਹੜਾ ਘੰਟਾ ਲਾਉਣਾ, ਚਲੋ ਕੋਈ ਨਹੀਂ ਇੱਧਰ ਲਾ ਲੈਂਦੇ, ਨਿਤਨੇਮ ਦੀ ਕਿਹੜੀ ਗੱਲ, ਕਿਹੜਾ ਸਾਰੀ ਦੁਨੀਆ ਨਿਤਨੇਮ ਕਰਦੀ ਫਿਰਦੀ ਹੈ। ਮਹਾਰਾਜ ਕਹਿੰਦੇ ਬਾਬਾ ਮੋਰੀ ਨੂੰ ਪੁੱਤਰ ਇਹ ਭਗਤੀ ਦਾ ਬੜਾ ਵਿਰੋਧ ਕਰਦੀ, ਜਾਂ ਤਾਂ ਬੰਦਾ ਇਹ ਪਰਮੇਸ਼ੁਰ ਦਾ ਧੰਨ ਨਾਮ ਦਾ ਕਮਾਵੇ ਜਾਂ ਫਿਰ ਇਹ ਕਮਾਵੇ। ਹਾਂ ਹਾਲਾਂਕਿ ਇਹ ਮੈਂ ਤਾਂ ਬੇਨਤੀ ਨਾਲ ਕੀਤੀ ਵੀ ਕਿਰਤ ਕਰਨ ਤੋਂ ਮਹਾਰਾਜ ਨੇ ਮਨਾ ਨਹੀਂ ਕੀਤਾ, ਪਰ ਗੁਰਮੁਖੋ ਕਿਰਤ ਕਰਨੀ ਤੇ ਅਗਲਾ ਵੀ ਬਚਨ ਨਾਲ ਚੇਤੇ ਰੱਖਣਾ, ਨਾਮ ਜਪਣਾ ਵੰਡ ਕੇ ਛਕਣਾ ਤੀਸਰਾ ਬਚਨ ਹੈ। ਨਾਮ ਜਪਣ ਲਈ ਤਾਂ ਸਮਾਂ ਬਚਾਉਣਾ ਪਵੇਗਾ ਨਾ ਆਪਣੀ ਕਿਰਤ ਕਰਕੇ, ਤੇ ਜੇ ਨਾਮ ਵਾਲਾ ਚੇਤਾ ਹੀ ਭੁੱਲ ਜਾਵੇ, ਸਿਰਫ ਕਿਰਤ ਚੇਤੇ ਰਹਿ ਜਾਵੇ, ਫਿਰ ਜੀਵਨ ਦਾ ਕੀ ਬਣੇਗਾ। ਮਹਾਰਾਜ ਕਹਿੰਦੇ ਇਹ ਭਗਤਾਂ ਨੇ ਤਾਂਹੀਓ ਸਾਧ ਸੰਗਤ ਜੀ ਇਹ ਆਪਣੇ ਤੋਂ ਵਰਜ ਕੇ ਰੱਖੀ, ਹਾਲਾਂਕਿ ਭਗਤਾਂ ਨੂੰ ਮਹਾਰਾਜ ਜੀ ਨੇ ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਆਂ ਨੇ, ਸਿਰ ਸੱਤ ਸੱਚਾ ਹਰ ਬਣਾਏ ਗੁਰੂ ਸਾਹਿਬ ਦਾ ਬਚਨ ਹੈ। ਕਹਿੰਦੇ ਆਪਣੇ ਭਗਤਾਂ ਨੂੰ ਤਾਂ ਮਹਾਰਾਜ ਪਾਤਸ਼ਾਹੀਆਂ ਬਖਸ਼ ਦਿੰਦਾ, ਵਾਕਿਆ ਹੀ ਉਹਨਾਂ ਨੂੰ ਪਾਤਸ਼ਾਹੀਆਂ ਦਿੱਤੀਆਂ ਹੁੰਦੀਆਂ, ਪਰ ਫਿਰ ਵੀ ਸਾਰੀ ਜ਼ਿੰਦਗੀ ਉਹ ਜੋੜੇ ਕੱਢ ਗਣਦਿਆਂ ਗਣਦਿਆਂ ਬਤੀਤ ਕਰ ਦਿੰਦੇ ਨੇ ਇੱਕ ਕੁੱਲੀ ਵਿੱਚ ਹੀ। ਕਬੀਰ ਸਾਹਿਬ ਦਾ ਇੱਕ ਬਚਨ ਆ ਉਹ ਪਰਮੇਸ਼ੁਰ ਨਾਲ ਭੇਦ ਨੇ, ਬਚਨ ਕਰਕੇ ਭਾਵਾਂ ਸਾਰੇ ਸੰਸਾਰ ਦੀ ਗਰੀਬੀ ਦੂਰ ਕਰ ਦੇਣ, ਪਰ ਫਿਰ ਵੀ ਉਹਨਾਂ ਦੀ ਸਾਰੀ ਜ਼ਿੰਦਗੀ, ਕਿਉਂਕਿ ਉਹਨਾਂ ਨੇ ਭਗਤੀ ਕਰਨੀ ਆ, ਇਸ ਪਾਸੇ ਬਿਰਤੀ ਨਹੀਂ ਲੈ ਕੇ ਜਾਂਦੇ ਉਹ। ਹਾਲਾਂਕਿ ਪਾਤਸ਼ਾਹ ਨੇ ਉਹ ਕਿਸੇ ਪਦਾਰਥ ਦੀ ਬ੍ਰਹਮ ਗਿਆਨੀ ਨੂੰ ਕੀ ਕਮੀ ਹੈ, ਰਾਮ ਕਬੀਰਾ ਏਕ ਪਏ ਹੈ, ਜਦੋਂ ਪਰਮੇਸ਼ੁਰ ਨਾਲ ਹੀ ਇੱਕ ਹੋ ਗਏ ਤਾਂ ਫਿਰ ਉਹਨਾਂ ਨੂੰ ਕਿਸੇ ਪਦਾਰਥ ਦੀ ਕਮੀ ਨਹੀਂ। ਪਰ ਕਿਉਂਕਿ ਅਸਲ ਵਿੱਚ ਦਿੱਤੀ ਹੋਈ ਪਰਮਾਤਮਾ ਦੀ ਪਾਤਸ਼ਾਹੀ ਨੂੰ ਵੀ ਸਾਧ ਸੰਗਤ ਜੀ ਉਹ ਆਪਣੇ ਅੰਦਰ ਸਮੇਟ ਕੇ ਬਾਹਰਲਾ ਜੀਵਨ ਭਾਵੇਂ ਸਾਦਾ ਹੀ ਬਤੀਤ ਕਰ ਲੈਣ, ਪਰ ਅੰਦਰੋਂ ਬਹੁਤ ਅਮੀਰ ਹੁੰਦੇ ਉਹ। ਇਸ ਲਈ ਆਖਿਆ ਬੱਚਿਆ ਇਹ ਭਗਤੀ ਕਰਨ ਵਾਲਿਆਂ ਦਾ ਵਿਰੋਧ ਕਰਦੀ, ਜੇ ਭਗਤੀ ਕਰਨੀ ਹੈ ਤੇ ਥੋੜੀ ਦੇਰ ਦੀ ਫਿਰ ਆਪਣਾ ਕੰਮ ਸੰਕੋਚਣਾ ਪੈਂਦਾ ਹੈ। ਇਸ ਕੋ ਤਿਆਗ ਅਧਿਕ ਸੁਖਦਾਈ, ਮਹਾਰਾਜ ਜੀ ਨੇ ਆਖਿਆ ਥੋੜੀ ਦੇਰ ਲਈ ਇਹਦਾ ਤਿਆਗ ਕਰਨਾ ਪੈਂਦਾ ਤਾਂ ਸੁਖ ਮਿਲਦੇ ਹਨ। ਹਰ ਸਿਮਰਨ ਸੰਚ ਹੋ ਸਮਦਾਈ, ਜੇ ਤੂੰ ਇਕੱਠਾ ਹੀ ਕਰਨਾ ਨਾ ਤੇ ਫਿਰ ਹਰ ਸਿਮਰਨ ਸੰਚ ਹੁੰਦਾ ਇਕੱਠਾ ਕਰਨਾ। ਫਿਰ ਮਹਾਰਾਜ ਕਹਿੰਦੇ ਹਰੀ ਨਾਮ ਦਾ ਸਿਮਰਨ ਦਾ ਧਨ ਇਕੱਠਾ ਕਰ, ਇਹ ਧਨ ਸਭ ਕੋ ਸਾਰ ਪਛਾਣੋ। ਮਹਾਰਾਜ ਨੇ ਆਖਿਆ ਇਹ ਧਨ ਸਭ ਤੋਂ ਸ੍ਰੇਸ਼ਟ ਹੈ ਜਿਹੜਾ ਪਰਮੇਸ਼ੁਰ ਦੇ ਨਾਮ ਦਾ ਧਨ ਹੈ। ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਹੈ, ਕਾਚਾ ਧਨ ਸੰਚਿਆ ਮੂਰਖ ਗਾਵਾਰ, ਮਨਮੁਖ ਭੁੱਲੇ ਅੰਧ ਗਵਾਰ, ਵਿਖਿਆ ਕਹਿ ਧਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਕਾਚਾ ਧਨ ਫੁਨੇ ਆਵਾ ਜਾਵੇ। ਮਹਾਰਾਜ ਨੇ ਆਖਿਆ ਇਹ ਕੱਚਾ ਧਨ ਹੈ, ਇਹਦੇ ਚੋਂ ਦੁੱਖ ਹੀ ਨਿਕਲਣਾ ਹੁੰਦਾ। ਸਾਚਾ ਧਨ ਗੁਰਮਤੀ ਪਾਏ, ਗੁਰਮਤੀਆਂ ਨੇ ਸੱਚਾ ਧਨ ਆਪਣੇ ਪੱਲੇ ਬੱਧਾ ਹੁੰਦਾ ਗੁਰਮੁਖੋ। ਇਸ ਲਈ ਮਹਾਰਾਜ ਨੇ ਆਖਿਆ ਆਪਣੇ ਪੁੱਤਰ ਨੂੰ, ਕਹਿੰਦੇ ਨੇ ਬੱਚਿਆ ਇਹਦੇ ਵੱਲੋਂ ਬਿਰਤੀ ਥੋੜੀ ਜਿਹੀ ਸੰਕੋਚ ਲਾ ਤੇ ਪਰਮੇਸ਼ੁਰ ਦੇ ਨਾਮ ਦਾ ਧਨ ਇਕੱਠਾ ਕਰ। ਤੂੰ ਕਹਿੰਦੇ ਕੋਈ ਖਤਰਾ ਨਹੀਂ ਹੁੰਦਾ ਨਾਮ ਧਨ ਨੂੰ, ਕਿਸੇ ਪਾਸਿਓਂ ਕੋਈ ਡਰ ਨਹੀਂ। ਇਸ ਧਨ ਨੂੰ ਤਾਂ ਚੋਰਾਂ ਦਾ, ਡਾਕੂਆਂ ਦਾ, ਲਟੇਰਿਆਂ ਦਾ, ਰਾਜੇ ਦਾ, ਕਈਆਂ ਦਾ ਡਰ ਹੈ, ਨਾਮ ਧਨ ਨੂੰ ਕਿਸੇ ਦਾ ਵੀ ਖਤਰਾ ਨਹੀਂ ਹੁੰਦਾ। ਸੁਣੋ ਪੁੱਤਰ ਇਸ ਮੈਂ ਦੁੱਖ ਘਣੇ, ਆਖਿਆ ਜਿਹੜੀ ਮਾਇਆ ਚ ਤੂੰ ਪੁੱਤਰ ਬਿਰਤੀ ਜੋੜੀ ਫਿਰਦਾ ਇਹਦੇ ਚ ਬਹੁਤ ਦੁੱਖ ਹੁੰਦੇ ਹਨ। ਮਹਾਬਲੀ ਸਭ ਜਗ ਮਹਾਨ, ਵੱਡੇ ਵੱਡੇ ਬਲੀ ਲੋਕ ਨੇ ਜਿਹੜੇ ਇਹਨੇ ਖਾ ਲਏ ਨੇ, ਨਿਗਲ ਲਏ ਨੇ, ਜਿਵੇਂ ਗੁਰਮੁਖਾਂ ਨੇ ਬਚਨ ਸੁਣਾਇਆ ਸੀ ਵੀ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ ਇਸ ਕੀ ਸੇਵਾ ਜੋ ਕਰੇ, ਜਾਂ ਫਿਰ ਕਹਿੰਦੇ ਨੇ ਜਿਨ ਵਿਣ ਦੰਤਾਂ ਜੱਗ ਖਾਇਆ। ਕਹਿੰਦੇ ਵੱਡੇ ਵੱਡੇ ਬਲੀ ਚੱਬ ਲਏ ਨੇ ਇਹਨੇ ਮਾਇਆ ਕਰਕੇ, ਆਪੋ ਵਿੱਚ ਦੀ ਸਕੇ ਭਰਾ ਲੜ ਕੇ ਇੱਕ ਦੂਜੇ ਨੂੰ ਮਾਰ ਦਿੰਦੇ, ਖਤਮ ਹੋ ਜਾਂਦੇ ਵੱਡੇ ਵੱਡੇ ਬਲੀ ਤੇ ਯੋਧੇ ਵੀ ਖਤਮ ਹੋ ਜਾਂਦੇ ਇਸੇ ਕਰਕੇ।
ਇਸ ਲਈ ਮਹਾਰਾਜ ਨੇ ਆਖਿਆ ਪੁੱਤਰ ਇਧਰੋਂ ਬਿਰਤੀ ਸੰਕੋਚ ਥੋੜੀ ਜਿਹੀ ਤੂੰ ਹਰ ਸਿਮਰਨ ਧਨ ਤੇ ਸੁਖ ਪਾਵੇ ਹਰੀ ਦੇ ਸਿਮਰਨ ਦਾ ਜਿਹੜਾ ਧਨ ਹੈ ਉਹਦੇ ਵਿੱਚੋਂ ਸੁਖ ਹੀ ਨਿਕਲਦਾ ਸਦਾ ਜਨਮ ਮਰਨ ਦਾਰਦ ਬਿਨ ਸਾਵੇ ਹਾਂ ਜਨਮ ਮਰਨ ਕੱਟਿਆ ਜਾਂਦਾ ਹੈ ਤੇ ਇਹ ਇਹ ਦਲਿੱਦਰਤਾ ਵੀ ਚਲੀ ਜਾਂਦੀ ਜੇ ਕੋਈ ਪਰਮੇਸ਼ਰ ਦਾ ਨਾਮ ਜਪੇ ਤਾਂ ਸੁਣੀ ਮੋਹਰੀ ਨੈ ਪਿਤਾ ਕੀ ਬਾਣੀ ਕਹਿੰਦੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਬਾਬਾ ਮੋਹਰੀ ਜੀ ਨੇ ਬੜੇ ਧਿਆਨ ਨਾਲ ਸੁਣੇ ਜੀ ਹੋਰ ਵਿਚਾਰ ਕਰ ਸਾਚੀ ਮਾਨੀ ਤੇ ਹਿਰਦੇ ਵਿੱਚ ਵਿਚਾਰ ਕੀਤੀ ਕਿਉਂਕਿ ਉਹਨੂੰ ਭਰੋਸਾ ਸੀ ਗੁਰੂ ਸਾਹਿਬ ਜੀ ਦਾ ਇੱਕ ਇੱਕ ਬਚਨ ਸੱਚਾ ਹੈ ਬਾਹਰੋ ਜੀਵਨ ਜਬ ਲੱਗ ਰਹੇ ਹੋ ਉਸ ਤੋਂ ਬਾਅਦ ਜਿੰਨੀ ਦੇਰ ਵੀ ਬਾਬਾ ਮੋਹਰੀ ਜੀ ਦਾ ਜੀਵਨ ਰਿਹਾ ਜੀ ਕਬ ਹੁਣਾ ਧਨ ਕੋ ਮਨ ਤੇ ਕਹੇ ਕਹਿੰਦੇ ਕਦੀ ਧਨ ਦਾ ਸਿਮਰਨ ਆਪਣੇ ਮਨ ਚ ਨੀ ਫਿਰ ਬਾਬਾ ਮੋਹਰੀ ਜੀ ਨੇ ਕੀਤਾ ਫਿਰ ਜਿਹੜਾ ਪਹਿਲਾਂ ਮਨ ਚ ਖਿਆਲ ਲੱਗਾ ਰਹਿੰਦਾ ਸੀ ਨਾ ਵੀ ਮੈਂ ਮਹਾਰਾਜ ਦਾ ਪੁੱਤਰ ਹਾਂ ਤੇ 1,00,000 ਰੁਪਇਆ ਨਾ ਦੇਖਿਆ ਹੋਵੇ ਕਦੇ ਇਕੱਠਾ ਇਹ ਗੱਲ ਫਿਰ ਛੱਡ ਦਿੱਤੀ ਉਹਨਾਂ ਨੇ ਨੇਕੀ ਪਿਤਾ ਕੀ ਬਾਤ ਵਿਚਾਰੀ ਕਹਿੰਦੇ ਮਹਾਰਾਜ ਜੀ ਦੀ ਚੰਗੀ ਗੱਲ ਸਦਾ ਚੇਤੇ ਰੱਖੀ ਬਾਬਾ ਮੋਹਰੀ ਜੀ ਨੇ ਬਿਮਲ ਬੁੱਧ ਪ੍ਰਾਪਤ ਸੁਖ ਭਾਰੀ ਕਹਿੰਦੇ ਬਹੁਤ ਨਿਰਮਲ ਬੁੱਧ ਹੋ ਗਈ ਤੇ ਇਸ ਵੱਡਾ ਸੁਖ ਪ੍ਰਾਪਤ ਹੋਇਆ ਬਾਬਾ ਮੋਹਰੀ ਜੀ ਨੂੰ ਅਧਿਆਇ ਸਮਾਪਤ ਦੋਹਰਾ ਬਾਵਨ ਚੰਦਨ ਸਤਿਗੁਰੂ ਹੋਵਹਿ ਜਿਨ ਬਣ ਦੇਸ਼ ਅਗਲੇ ਅਧਿਆਇ ਚ ਮਹਾਰਾਜ ਜੀ ਦਾ ਜੀਵਨ ਕਵੀ ਜੀ ਲਿਖਦੇ ਕਹਿੰਦੇ ਨੇ ਸਤਿਗੁਰੂ ਤਾਂ ਬਾਵਨ ਚੰਦਨ ਦੀ ਤਰ੍ਹਾਂ ਹੁੰਦਾ ਜਿਵੇਂ ਕਿਸੇ ਵੀ ਜੰਗਲ ਵਿੱਚ ਬਾਵਨ ਚੰਦਨ ਹੋਵੇ ਇਹ ਚੰਦਨ ਸੰਦਲ ਦੀ ਇੱਕ ਬਹੁਤ ਚੰਗੀ ਜਿਹੜੀ ਕਿਸਮ ਸਾਧੂ ਸਿੰਘ ਜੀ ਨੂੰ ਬਾਵਨ ਚੰਦਨ ਕਹਿੰਦੇ ਕਹਿੰਦੇ ਚੰਦਨ ਕਿਸੇ ਜੰਗਲ 'ਚ ਹੋਵੇ ਚੰਦਨ ਵਰਗਾ ਚੰਦਨ ਦਾ ਇੱਕ ਸੁਭਾਅ ਤੇ ਚੰਦਨ ਵਰਗਾ ਹੀ ਸੁਭਾਅ ਸਤਿਗੁਰੂ ਸਾਹਿਬ ਜੀ ਦਾ ਹੁੰਦਾ ਜੀ ਮਲੈ ਕਰਤ ਤਰ ਵਰਣ ਕੋ ਤਿਉ ਨਰ ਭਗਤ ਅਸ਼ੇਸ਼ ਮਲੈ ਕਰਤ ਤਰ ਵਰਣ ਕੋ ਤਰ ਵਰਣ ਕਹਿੰਦੇ ਨੇ ਰੁੱਖਾਂ ਦਰਖਤਾਂ ਨੂੰ ਕਹਿੰਦੇ ਜਿਸ ਜੰਗਲ ਵਿੱਚ ਚੰਦਨ ਹੋਵੇਗਾ ਨਾ ਗੁਰਮੁਖੋ ਜਦੋਂ ਬਸੰਤ ਰੁੱਤ ਆਉਂਦੀ ਤੇ ਉਹਦੇ ਕੋਲ ਕੋਲ ਜਿੰਨੇ ਵੀ ਰੁੱਖ ਦਰਖਤ ਹੈ ਸਾਰੇ ਚੰਦਨ ਹੀ ਹੋ ਜਾਂਦੇ ਨੇ ਸਾਰੇ ਸੁਗੰਧੀ ਨਾਲ ਭਰ ਜਾਂਦੇ ਤੇ ਉਸੇ ਪਾਈ ਵਿਕ ਜਾਂਦੇ ਗੁਰੂ ਸਾਹਿਬ ਜੀ ਦਾ ਵੀ ਇੱਦਾਂ ਦਾ ਹੀ ਸੁਭਾਅ ਹੁੰਦਾ ਕਹਿੰਦੇ ਜਿਸ ਧਰਤੀ ਤੇ ਵੀ ਗੁਰੂ ਸਾਹਿਬ ਜੀ ਹੋਣਗੇ ਉਹਨਾਂ ਕੋਲ ਆਉਣ ਵਾਲੇ ਜਿੰਨੇ ਵੀ ਲੋਕ ਨੇ ਸਾਰੇ ਭਗਤੀ ਦੀ ਖੁਸ਼ਬੋਈ ਨਾਲ ਉਹ ਸੁਗੰਧਿਤ ਹੋ ਜਾਂਦੇ ਆ ਗੁਰੂ ਸਾਹਿਬ ਜੀ ਦਾ ਸੁਭਾਅ ਵੀ ਚੰਦਨ ਵਰਗਾ ਹੁੰਦਾ ਜਿਹੜੇ ਉਹਨਾਂ ਦੇ ਨੇੜੇ ਆ ਜਾਣਗੇ ਮਹਾਰਾਜ ਉਹਨਾਂ ਦਾ ਭਲਾ ਕਰ ਦੇਣਗੇ ਗੋਇੰਦਵਾਲ ਵਸੇ ਇੱਕ ਥਾਂ ਕਹਿੰਦੇ ਗੋਇੰਦਵਾਲ ਵਸਦਾ ਇੱਕ ਥਾਂ ਤੇ ਸਗਲ ਦੇਸ਼ ਭੀ ਭਗਤ ਮਹਾਨ ਕਹਿੰਦੇ ਬਾਕੀ ਸਾਰੇ ਦੇਸ਼ ਵਿੱਚ ਵੀ ਗੋਇੰਦਵਾਲ ਤਾਂ ਇੱਕ ਜਗ੍ਹਾ ਪਰ ਗੁਰੂ ਸਾਹਿਬ ਜੀ ਨੇ 22 ਮੰਜੀਆਂ ਥਾਪ ਕੇ 72 ਪੀੜੇ ਥਾਪ ਕੇ ਬਾਕੀ ਸਾਰੇ ਦੇਸ਼ ਵਿੱਚ ਵੀ ਭਗਤੀ ਦਾ ਪ੍ਰਚਾਰ ਕੀਤਾ ਹੈ ਜਹ ਕਹਤੇ ਸੁਣ ਕਰ ਜਗਿਆ ਸੀ ਕਹਿੰਦੇ ਜਿੱਥੋਂ ਕਿੱਥੋਂ ਜਿਹੜੇ ਜਗਿਆਸੂ ਲੋਕ ਨੇ ਸੁਣ ਸੁਣ ਕੇ ਗੁਰੂ ਅਮਰਦਾਸ ਸਾਹਿਬ ਜੀ ਦੀ ਵਡਿਆਈ ਆਨੰਦ ਧਾਰ ਵਸਹਿ ਕੋ ਗੁਰ ਪਾਸੇ ਕਹਿੰਦੇ ਬੜੇ ਆਨੰਦ ਨਾਲ ਕੁਝ ਸਮਾਂ ਕੱਢ ਕੇ ਗੁਰੂ ਸਾਹਿਬ ਜੀ ਦੇ ਕੋਲ ਆਣ ਕੇ ਵਸਦੇ ਰਹਿੰਦੇ ਨੇ ਕੋਈ ਮਹੀਨਾ ਇੱਕ ਗੋਇੰਦਵਾਲ ਰਹਿੰਦਾ ਕੋਈ 2 ਮਹੀਨੇ ਕੋਈ 4 ਮਹੀਨੇ ਕੋਈ 6 ਮਹੀਨੇ ਏਦਾਂ ਆਪਣੇ ਭਲੇ ਵਾਸਤੇ ਸੰਗਤਾਂ ਆਣ ਕੇ ਗੋਇੰਦਵਾਲ ਰਹਿੰਦੀਆਂ ਹਨ ਚਾਰ ਪਦਾਰਥ ਠਾਂਡੇ ਦੁਆਰੇ ਕਹਿੰਦੇ ਕਿਉਂ ਰਹਿੰਦੇ ਨੇ ਚਾਰ ਪਦਾਰਥ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਹੱਥ ਬੰਨ ਕੇ ਖੜੇ ਰਹਿੰਦੇ ਹਨ ਦੇਤ ਜਨਨ ਕੋ ਖੁੱਲੇ ਭੰਡਾਰੇ ਤੇ ਆਪਣੇ ਸੇਵਕਾਂ ਨੂੰ ਸੱਚੇ ਪਾਤਸ਼ਾਹ ਖੁੱਲੇ ਭੰਡਾਰੇ ਦੇ ਰਹੇ ਨੇ ਜੋ ਵੀ ਮਹਾਰਾਜ ਜੀ ਦੇ ਦਰ ਤੇ ਮਨਸਾ ਲੈ ਕੇ ਆਉਂਦਾ ਗੁਰੂ ਸਾਹਿਬ ਜੀ ਦੀ ਉਹਦੀ ਆਸਾ ਪੂਰੀ ਕਰਦੇ ਹਨ ਜਿਮ ਚਿਤ ਚਿਤ ਮਹਿ ਗੁਰੂ ਕਿਰਪਾਲ ਜਿਵੇਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾਲੂ ਸਤਿਗੁਰੂ ਜੀ ਮਨ ਵਿੱਚ ਫੁਰਨਾ ਕਰਦੇ ਵਿਚਾਰ ਕਰਦੇ ਹਨ ਸੋ ਬਿਦ ਬਨੇ ਆਣ ਤਤਕਾਲ ਉਸੇ ਵੇਲੇ ਹੀ ਉਹ ਪੂਰੀ ਹੋ ਜਾਂਦੀ ਜੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਮੁੱਖ ਤੋਂ ਬਚਨ ਨਿਕਲਦਾ ਹੈ ਤਾਂ ਕਰਕੇ ਜੇ ਕੋਈ ਜੇ ਦੁਨਿਆਵੀ ਸੁੱਖਾਂ ਦੀ ਇੱਛਾ ਲੈ ਕੇ ਆਉਂਦਾ ਮਹਾਰਾਜ ਉਹ ਬਖਸ਼ ਦਿੰਦੇ ਜੇ ਕੋਈ ਆਤਮ ਗਿਆਨ ਵਾਸਤੇ ਆਉਂਦਾ ਗੁਰੂ ਸਾਹਿਬ ਉਹ ਬਖਸ਼ ਦਿੰਦੇ ਨੇ ਜਿਸ ਤਰ੍ਹਾਂ ਦੀ ਕੋਈ ਆਸਾ ਲੈ ਕੇ ਆਉਂਦਾ ਕਿਉਂਕਿ ਚਾਰੇ ਪਦਾਰਥ ਜਿਹਨਾਂ ਚੋਂ ਦੋ ਤਾਂ ਪ੍ਰਲੋਕ ਨਾਲ ਹੀ ਸੰਬੰਧ ਰੱਖਦੇ ਨਾ ਮਹਾਰਾਜ ਜੀ ਦੇ ਦਰ ਤੇ ਚਾਰੇ ਪਦਾਰਥ ਹੱਥ ਬੰਨ ਕੇ ਖੜੇ ਰਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਪ੍ਰਥਾਏ ਬਾਰਜ ਘਰ ਦਾਹਣਿਆ ਸਿੱਧ ਸਨ ਮੁੱਖ ਮੁੱਖ ਜੋਗ ਹੈ ਰਿੱਧ ਬਸੇ ਬਾਵਾਂ ਜੋ 3 ਲੋਕ ਅੰਤਰ ਮੋਹ ਹੈ ਕਹਿੰਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸੱਜੇ ਹੱਥ ਵਿੱਚ ਇੰਨੀ ਬਰਕਤ ਹੈ ਬਸ ਉਹ ਹੱਥ ਜਿਸ ਕੰਮ ਨੂੰ ਮਹਾਰਾਜ ਲਾ ਦਿੰਦੇ ਕਿਸੇ ਦੇ ਸਿਰ ਤੇ ਰੱਖ ਦਿੰਦੇ ਆ ਉਹਦੇ ਉਸੇ ਵੇਲੇ ਭਾਗ ਸਿੱਧੇ ਕਰ ਦਿੰਦੇ ਰਿੱਧੀਆਂ ਸਿੱਧੀਆਂ ਸੱਚੇ ਪਾਤਸ਼ਾਹ ਜੀ ਦੇ ਖੱਬੇ ਪਾਸੇ ਹੱਥ ਬੰਨ ਕੇ ਖੜੀਆਂ ਰਹਿੰਦੀਆਂ ਰਿੱਧ ਬਸੇ ਬਾਵਾਂਗ ਬਾਵਾਂਗ ਖੱਬੇ ਨੂੰ ਕਹਿੰਦੇ ਦਾਹਣਾ ਸੱਜੇ ਨੂੰ ਕਹਿੰਦੇ ਬਾਰਜ ਕਰ ਦਾਹਣ ਸਿੱਧ ਸਨਮੁੱਖ ਮੁੱਖ ਜੋ ਹੈ ਸਿੱਧੀਆਂ ਸਾਹਮਣੇ ਹੱਥ ਜੋੜ ਕੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਖੜੀਆਂ ਰਹਿੰਦੀਆਂ ਮਹਾਰਾਜ ਸਾਨੂੰ ਵਰਤ ਕੇ ਸਫਲੀਆਂ ਕਰੋ ਰਿੱਧੀਆਂ ਮਹਾਰਾਜ ਜੀ ਦੇ ਖੱਬੇ ਹੱਥ ਹੱਥ ਬੰਨ ਕੇ ਖੜੀਆਂ ਰਹਿੰਦੀਆਂ ਇਸ ਲਈ ਚਾਰੇ ਪਦਾਰਥ ਦੁਨੀਆਂ ਦੇ ਲੋਕ ਦੇ ਪ੍ਰਲੋਕ ਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਗੁਲਾਮ ਨੇ ਮਹਾਰਾਜ ਜਿਸ ਦੀ ਝੋਲੀ ਵਿੱਚ ਜਦੋਂ ਮਰਜ਼ੀ ਪਾ ਦੇਣ ਜੀ
ਇੱਕ ਦਿਨ ਮੱਜਣ ਘਰ ਗੁਰ ਫਿਰੇ। ਕਹਿੰਦੇ ਇੱਕ ਦਿਨ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਬੀਬੀ ਭਾਨੀ ਆਏ ਦਰਸ਼ਕੋ ਕਰੇ। ਜਦੋਂ ਮਹਾਰਾਜ ਇਸ਼ਨਾਨ ਕਰਕੇ ਆਪਣੇ ਸਥਾਨ ਤੇ ਟਿਕੇ ਤਾਂ ਓਨੇ ਚਿਰ ਨੂੰ ਆਣ ਕੇ ਉਹਨਾਂ ਦੀ ਸਪੁੱਤਰੀ ਬੀਬੀ ਭਾਨੀ ਜੀ ਨੇ ਮੱਥਾ ਟੇਕਿਆ ਮਹਾਰਾਜ ਜੀ ਨੂੰ। ਵੇਖ ਤਨੁਜਾ ਪਰ ਪਰਮ ਕਿਰਪਾਲ। ਕਹਿੰਦੇ ਦੇਖ ਕੇ ਆਪਣੀ ਪੁੱਤਰੀ ਨੂੰ ਆਇਆ ਤਾਂ ਕਿਰਪਾਲੂ ਸਤਿਗੁਰੂ ਜੀ ਨੇ ਸ੍ਰੀ ਮੁਖ ਤੇ ਬੋਲੇ ਤੇ ਸਕਾਲ। ਆਪਣੇ ਸ਼੍ਰੋਮਣੀ ਮੁਖ ਤੋਂ ਉਸ ਵੇਲੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਇੱਦਾਂ ਬਚਨ ਕੀਤਾ। ਰਾਮਦਾਸ ਅਬ ਤਨ ਪਰ ਹਰੇ। ਆਖਿਆ ਪੁੱਤਰੀ ਤੇਰਾ ਪਤੀ ਰਾਮਦਾਸ ਜੀ ਨੇ ਸਰੀਰ ਛੱਡ ਦੇਣਾ, ਉਹਨਾਂ ਦੀ ਉਮਰ ਮੁੱਕ ਗਈ ਹੈ। ਕਹੋ ਪੁੱਤਰੀ ਕਿਆ ਤਬ ਤੂੰ ਕਰੇ। ਆਖਿਆ ਪੁੱਤਰੀ ਜੇ ਤੇਰਾ ਪਤੀ ਚੜ੍ਹਾਈ ਕਰ ਜਾਵੇ ਤੇ ਫਿਰ ਕੀ ਕਰੇਗੀ ਤੂੰ। ਛਿਣ ਭੰਗਰ ਸਭ ਅਹੈ ਸਰੀਰ। ਪਰ ਇਹਨੇ ਆਖਿਆ ਇਹ ਸਰੀਰ ਤਾਂ ਛਿਣ, ਇਹ ਇੱਕ ਛਿਣ ਲੱਗਦਾ ਇਸ ਸਰੀਰ ਨੂੰ ਨਾਸ ਹੋਣ ਲੱਗਿਆ। ਬਿਨਸਤ ਤੁਰਤ ਨਾ ਕਰ ਹੀ ਧੀਰ। ਕਿਉਂਕਿ ਇਹਨੇ ਇਹ ਕੋਈ ਇਹ ਸਰੀਰ ਨੂੰ ਲੈ ਕੇ ਕਦੀ ਵੀ ਨੀ ਕੋਈ ਇੰਨਾ ਧੀਰਜ ਕਹਾ ਵੀ ਮੈਂ ਆਪਣਾ ਸਰੀਰ ਨੀ ਜਾਣ ਦੇਣਾ। ਮਹਾਰਾਜ ਕਹਿੰਦੇ ਇੱਕ ਪਲ ਚ ਸਰੀਰ ਨਾਸ ਹੋ ਜਾਂਦਾ ਤੇ ਪੁੱਤਰੀ ਤੇਰੇ ਪਤੀ ਦੇ ਸਰੀਰ ਛੱਡਣ ਦਾ ਸਮਾਂ ਆ ਗਿਆ ਤੇ ਮੰਨ ਲਾ ਤੇਰਾ ਪਤੀ ਅੱਜ ਹੀ ਸਰੀਰ ਛੱਡ ਦੇਵੇ ਫਿਰ ਤੂੰ ਕੀ ਕਰੇਂਗੀ। ਭਾਨੀ ਮਹਾ ਚਤੁਰ ਸਭ ਜਾਣੀ। ਕਹਿੰਦੇ ਬੀਬੀ ਭਾਨੀ ਜੀ ਬਹੁਤ ਸਿਆਣੇ ਸਨ, ਉਹਨਾਂ ਨੇ ਇੱਕਦਮ ਮਨ ਚ ਜਾਣ ਲਿਆ। ਹੋਤ ਨਾ ਕਭੂ ਕੂਰ ਪਿਤਾ ਬਾਣੀ। ਕਹਿੰਦੇ ਪਿਤਾ ਜੀ ਦੇ ਬਚਨ ਤਾਂ ਕਦੀ ਝੂਠੇ ਨਹੀਂ ਹੁੰਦੇ, ਇਹਦਾ ਮਤਲਬ ਹੈ ਵੀ ਮੇਰਾ ਪਤੀ ਸੰਸਾਰ ਤੋਂ ਜਾਣ ਵਾਲਾ ਹੀ ਹੈ। ਦ੍ਰਿੜ ਨਿਸ਼ਚੇ ਧਰ ਇਸੀ ਪ੍ਰਕਾਰੀ। ਕਹਿੰਦੇ ਬਹੁਤ ਦ੍ਰਿੜ ਨਿਸ਼ਚਾ ਸੀ ਬੀਬੀ ਭਾਨੀ ਜੀ ਦਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਉੱਪਰ। ਕਰਤ ਸ਼ੀਘਰ ਨਕਨਾਥ ਉਤਾਰੀ। ਉਸ ਵੇਲੇ ਆਪਣੇ ਸੁਹਾਗ ਦੀ ਨਿਸ਼ਾਨੀ ਲਾ ਕੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਚ ਰੱਖ ਦਿੱਤੀ ਬੀਬੀ ਭਾਨੀ ਜੀ ਨੇ। ਸ੍ਰੀ ਗੁਰ ਪਿਤਾ ਕੇ ਧਰੀ ਅਗਾਰੀ। ਧੰਨ ਗੁਰੂ ਅਮਰਦਾਸ ਸਾਹਿਬ ਪਿਤਾ ਸਤਿਗੁਰੂ ਜੀ ਦੇ ਅੱਗੇ ਰੱਖ ਦਿੱਤੀ ਜੀ। ਹੱਥ ਜੋੜ ਮੁਖ ਬਿਨੈ ਉਚਾਰੀ। ਤੇ ਹੱਥ ਜੋੜ ਕੇ ਬੀਬੀ ਭਾਨੀ ਜੀ ਨੇ ਏਦਾਂ ਬੇਨਤੀ ਕੀਤੀ ਗੁਰੂ ਅਮਰਦਾਸ ਸਾਹਿਬ ਜੀ ਨੂੰ। ਪ੍ਰਭ ਜੀ ਅਪ੍ਰਕਾਰ ਕਿਆ ਕਰਹੁ। ਆਖਿਆ ਹੇ ਪ੍ਰਭੂ ਜੀ ਹੋਰ ਮੈਂ ਕੀ ਕਰਨਾ ਹੈ। ਜੇ ਵਿਧਵਾ ਕੇ ਧਰਮ ਸੋ ਧਰਮ। ਜੇ ਤੁਹਾਡੇ ਭਾਣੇ ਚ ਮੈਂ ਵਿਧਵਾ ਹੋ ਜਾਣਾ, ਮੇਰੇ ਪਤੀ ਨੇ ਚੜ੍ਹਾਈ ਕਰ ਜਾਣੀ ਤੇ ਤਾਂ ਕੀ ਆ, ਮੈਂ ਤੁਹਾਡੇ ਭਾਣੇ ਵਿੱਚ ਜਿਵੇਂ ਬਾਕੀ ਇਸਤਰੀਆਂ ਜਿਹਨਾਂ ਦੇ ਪਤੀ ਚੜ੍ਹਾਈ ਕਰ ਜਾਂਦੇ ਨੇ ਉਹ ਵੀ ਜੀਵਨ ਕੱਟਦੀਆਂ, ਇਸੇ ਤਰ੍ਹਾਂ ਮੈਂ ਵੀ ਆਪਣਾ ਵਿਧਵਾ ਵਾਲਾ ਧਰਮ ਧਾਰਨ ਕਰਾਂਗੀ। ਜੋ ਤੁਮ ਆਗਿਆ ਹੋਏ ਸੋ ਕਰਹੁ। ਜੋ ਆਗਿਆ ਹੋਵੇ ਗੁਰੂ ਅਮਰਦਾਸ ਮਹਾਰਾਜ ਪਿਤਾ ਸਤਿਗੁਰੂ ਜੀ ਉਦਾਂ ਹੀ ਕਰਾਂਗੀ। ਨਿਸ਼ਚੇ ਮਰੋ ਸੋ ਹਿਰਦੈ ਵਿਚਾਰਹੁ। ਤੇ ਜੇ ਤੁਹਾਡੀ ਆਗਿਆ ਹੋਵੇ ਆਪਣੇ ਪਤੀ ਨਾਲ ਮੈਂ ਵੀ ਸਰੀਰ ਛੱਡ ਦੇਵਾਂ ਤਾਂ ਨਿਸ਼ਚੇ ਕਰਕੇ ਜਾਣ ਲਓ ਮੈਂ ਵੀ ਸਰੀਰ ਛੱਡ ਦੇਵਾਂਗੀ। ਸੁਣ ਸ਼੍ਰੀ ਸਤਿਗੁਰ ਬਾਕ ਬਖਾਨੇ। ਆਪਣੀ ਪੁੱਤਰੀ ਦੀ ਇਹ ਬੇਨਤੀ ਸੁਣ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤਾ ਹੈ। ਇਹ ਪੁੱਤਰੀ ਸੁਣ ਸੋ ਮਤ ਮਹਾਨੇ। ਆਖਿਆ ਹੇ ਪੁੱਤਰੀ ਸੁਣ, ਤੂੰ ਬਹੁਤ ਸਿਆਣੀ ਹੈ, ਬਹੁਤ ਸੂਝਵਾਨ ਹੈ। ਤਨ ਕੋ ਰਾਖ ਭਜੋ ਜਗਦੀਸ਼। ਆਖਿਆ ਨਹੀਂ ਨਹੀਂ, ਆਪਣਾ ਸਰੀਰ ਪ੍ਰਾਲਬਧ ਤੋਂ ਪਹਿਲਾਂ ਨਹੀਂ ਛੱਡਣਾ, ਇਸ ਸਰੀਰ ਨੂੰ ਰੱਖ ਕੇ ਤੇ ਭਜਨ ਕਰਨਾ ਉਸ ਜਗਦੀਸ਼ ਦਾ, ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਨੀ ਜਿੰਨੀ ਦੇਰ ਸਰੀਰ ਹੋਵੇ। ਅਬ ਮੈਂ ਕਰਹੁ ਤੁਮ ਬਖਸ਼ੀਸ਼। ਤੇ ਹੁਣ ਮੈਂ ਤੇਰੇ ਉੱਤੇ ਇੱਕ ਬਖਸ਼ਿਸ਼ ਕਰਨ ਲੱਗਾ ਗੁਰੂ ਅਮਰਦਾਸ ਸਾਹਿਬ ਜੀ ਨੇ ਆਖਿਆ ਜੀ। ਰਾਮਦਾਸ ਕੀ ਬੈ ਅਬ ਨਾਹੀ। ਆਖਿਆ ਵੀ ਰਾਮਦਾਸ ਜੀ ਦੀ ਤੇ ਹੁਣ ਜਿਹੜੀ ਉਮਰ ਹੈ ਮੁੱਕ ਗਈ ਹੈ। ਪੂਰਨ ਅਬਦ ਆਜ ਦਿਨ ਮਾਹੀ। ਬਸ ਅੱਜ ਦਾ ਦਿਨ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਦਿਨ ਹੈ, ਅੱਜ ਉਹਨਾਂ ਦੀ ਉਮਰ ਖਤਮ ਹੋ ਰਹੀ ਤੇਰੇ ਪਤੀ ਦੀ। ਤੈਨ ਜੀਵਨ ਕੋ ਆਨ ਉਪਾਏ। ਕੋਈ ਵੀ ਹੋਰ ਉਪਾਅ ਨਹੀਂ ਹੋ ਸਕਦਾ ਵੀ ਉਹ ਅੱਜ ਤੋਂ ਬਾਅਦ ਜਿਉਂਦੇ ਰਹਿ ਸਕਣ। ਨਹੀਂ ਹੋ ਤੇ ਨਿਸ਼ਚੈ ਇਮ ਲਿਆਏ। ਇਹ ਨਿਸ਼ਚਾ ਕਰ ਲਾ ਵੀ ਕੋਈ ਵੀ ਯਤਨ ਕੀਤਿਆਂ ਤੇਰੇ ਪਤੀ ਦੀ ਉਮਰ ਅੱਜ ਤੋਂ ਬਾਅਦ ਵੱਧ ਨਹੀਂ ਸਕਦੀ। ਆਪਣਾ ਆਰ ਬਲ ਮੈਂ ਅਬ ਦੇਵ। ਪਰ ਮਹਾਰਾਜ ਨੇ ਆਖਿਆ ਨਾ ਮੈਂ ਤੇਰੇ ਤੇ ਅੱਜ ਇੱਕ ਬਖਸ਼ਿਸ਼ ਕਰਨ ਲੱਗਾ। ਗੁਰੂ ਅਮਰਦਾਸ ਸਾਹਿਬ ਜੀ ਨੇ ਆਖਿਆ ਪਰ ਤੂੰ ਚਿੰਤਾ ਨਾ ਕਰ, ਤੇਰਾ ਪਤੀ ਚੜ੍ਹਾਈ ਨਹੀਂ ਕਰੇਗਾ, ਮੈਂ ਆਪਣੀ ਉਮਰ ਅੱਜ ਤੇਰੇ ਪਤੀ ਨੂੰ ਦੇ ਦੇਵਾਂਗਾ। ਹਿਤ ਪਰਲੋਕ ਗਮਨ ਸ਼ੁਭ ਲੇਵਾਂ। ਕਿਉਂਕਿ ਮੇਰਾ ਸਾਡਾ ਪਰਲੋਕ ਜਾਣ ਦਾ ਅਸੀਂ ਮਨ ਬਣਾ ਲਿਆ, ਆਪਣੀ ਉਮਰ ਮੈਂ ਤੇਰੇ ਪਤੀ ਨੂੰ ਦੇ ਕੇ ਆਪ ਪਰਲੋਕ ਚਲਿਆ ਜਾਵਾਂਗਾ। ਇਮ ਕਹਿ ਰਾਮਦਾਸ ਬੁਲਵਾਏ। ਇਉਂ ਕਹਿ ਕੇ ਤੇ ਸੁਨੇਹਾ ਭੇਜ ਕੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਸੱਦ ਲਿਆ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੇ ਕੋਲ। ਨਿਕਟ ਬਿਠਾਏ ਭਲੋ ਸਮਝਾਏ। ਜਦੋਂ ਉਹਨਾਂ ਨੇ ਆਣ ਕੇ ਮੱਥਾ ਟੇਕਿਆ, ਕੋਲ ਬਿਠਾ ਕੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਇੱਦਾਂ ਸਮਝਾਉਣ ਲੱਗੇ ਨੇ। ਇਹ ਸੁੱਤ ਤੇਰੀ ਅਬਦ ਬਿਤਾਈ। ਆਖਿਆ ਹੇ ਪੁੱਤਰ ਤੇਰੀ ਉਮਰ ਮੁੱਕ ਚੁੱਕੀ ਹੈ। ਅਬ ਮੈਂ ਜਾਣ ਲੀਨ ਅਗਵਾਈ। ਅਸੀਂ ਜਾਣ ਲਿਆ ਵੀ ਅੱਜ ਤੇਰਾ ਤੇਰੀ ਜੀਵਨ ਦਾ ਆਖਰੀ ਦਿਨ ਹੈ, ਹੋਰ ਤੂੰ ਅੱਗੇ ਨੀ ਜੀਵਨ ਚਲਾ ਸਕਦਾ। ਇੱਕ ਸੱਤ ਸੰਮਤ ਆਠ ਅਰਚਾਰੀ। ਪਰ ਕਹਿੰਦੇ ਸਾਡੀ ਉਮਰ 112 ਸਾਲ ਸੀ ਸਾਰੀ। ਇੱਕ ਸੱਤ ਸੰਮਤ ਭਾਵ 100 ਸਾਲ, ਆਠ ਰਾਚਾਰੀ 4 ਤੇ 8 12, 112 ਸਾਲ ਸਾਡੀ ਉਮਰ ਹੈ। ਆਰ ਬਲਾ ਹਮਰੇ ਤਨ ਸਾਰੀ। ਮਹਾਰਾਜ ਤੀਸਰੇ ਪਾਸ਼ੇ ਨੇ ਆਖਿਆ ਸਾਡੀ ਸਾਰੀ ਉਮਰ ਹੈ ਨਾ, ਜਿਹੜੀ ਸਾਡੀ ਸਾਰੀ ਆਰ ਬਲਾ ਉਹ 112 ਸਾਲ ਦੀ ਸੀ। ਅਬ ਖਟ ਬਰਖ ਇਕਾਦਸ਼ ਮਾਸ। ਤੇ ਹੁਣ ਮੈਂ ਆਪਣੀ ਉਮਰ ਵਿੱਚੋਂ ਜਿਹੜੇ ਮੇਰੇ ਬਾਕੀ ਉਮਰ ਬਚਦੀ ਆ ਉਹ ਬਚਦੇ ਨੇ 6 ਸਾਲ 11 ਮਹੀਨੇ। ਅਬ ਖਟ ਬਰਖ, ਖਟ 6 ਤੇ ਬਰਖ ਸਾਲ, 6 ਸਾਲ
एकादश मास एकादश एक ते दस ग्यारह छे साल ते ग्यारह महीने साड़ी उम्र दे बचदे हन। द्योस अष्ट सब्द छे शरहास ते द्योस अष्ट दस अठ दस अठारह अठारह दिन ग्यारह महीने ते छे साल साड़ी उम्र बाकी बचदी है। सो अपनी हम तुमको दीन महाराज तीसरे पाशे ने आख्या वो अपनी उम्र छे साल ग्यारह महीने ते अठारह दिन असी तुहानू दे दित्ती अज प्रेम भगत मैलीन परवीन क्योंकि तुसी बहुत प्रेमा भगती कीती है तुसी साडा मन जित लिया इस करके अपनी रहिंदी उम्र असी तुहानू दे दित्ती। तोहे मोहे मैं भेद न रहयो तेरे विच ते मेरे विच हुण कोई भेद नहीं रह गया है। एक सरूपता दोनों लहयो हुण आपां दोनों एक सरूप ही हो गए हैं। तू साडे विच ही बस शरीर दा ही फर्क है। अज तू शरीर छड्ड देना सी पर असी ये छे साल ग्यारह महीने ते अठारह दिन की अपनी उम्र तैनू दे दिती है। जल को भरियो हो तो घट जैसे जिवें पानी दा भरिया होया कोई घड़ा होवे पर उदत लह एक ता तैसे ते जदों उस घड़े नू समुंदर विच कोई पा देवे ते ओ जिहड़ा घड़े दी उपाधी दा फर्क हुंदा घड़े दी कंध दा जदों उहनू आपां समुंदर चों डेल देईए ते ओह पानी घड़े वाला ते समुंदर वाला एक रूप हो जांदे। महाराज तीसरे पासे ने आख्या इदां तेरी जोत ते मेरी जोत एक हो चुकी सिर्फ शरीर दा पर्दा ही विच बाकी है। ਤਿਮ ਸਰੂਪ ਮੇਰੋ ਵਿਕ ਹੋਵਾ ਇਸੇ ਤਰ੍ਹਾਂ ਮੇਰਾ ਸਰੂਪ ਤੇਰਾ ਸਰੂਪ ਇੱਕ ਹੋ ਚੁੱਕਾ ਹੈ। ਕਿਉਂ ਹੂੰ ਭੇਦ ਪਰਹਿ ਨਹਿ ਜੋਵਾ ਤੇ ਹੁਣ ਕਿਸੇ ਤਰ੍ਹਾਂ ਦਾ ਵੀ ਆਪਣੇ ਦੋਨਾਂ ਵਿੱਚ ਭੇਦ ਨਹੀਂ ਰਹਿ ਗਿਆ ਹੈ। ਪ੍ਰੇਮ ਭਗਤ ਅਸਪਤਾਵ ਔਰ ਬਸੀ ਕਿਉਂਕਿ ਪ੍ਰੇਮ ਭਗਤੀ ਕਰਕੇ ਤੂੰ ਸਾਨੂੰ ਆਪਣੇ ਵਸ ਵਿੱਚ ਕਰ ਲਿਆ ਹੈ। ਬਸੀ ਕੀਨ ਮੋਕ ਹੋ ਕਰ ਜਿਸੀ ਬਸ ਤੂੰ ਸਾਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਪ੍ਰੇਮ ਕਰਕੇ ਤੇ ਉਵੇਂ ਵੀ ਗੁਰੂ ਸਾਹਿਬ ਜੀ ਦਾ ਸੁਭਾਅ ਇਕੱਲੇ ਗੁਰੂ ਰਾਮਦਾਸ ਜੀ ਨੇ ਜਿਹੜਾ ਵੀ ਮਹਾਰਾਜ ਨਾਲ ਪ੍ਰੇਮ ਕਰੇਗਾ ਸਤਸੰਗ ਜੀ ਮਹਾਰਾਜ ਉਹਦੇ ਵਸ ਹੋ ਜਾਂਦੇ। ਇਹ ਨਿਯਮ ਹੈ ਗੁਰੂ ਸਾਹਿਬ ਜੀ ਦੇ ਘਰ ਦਾ ਜਿਹੜਾ ਕਹਿੰਦਾ ਦਸਵੇਂ ਪਾਤਸ਼ਾਹ ਨੇ ਬਚਨ ਕੀਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੰਨਾ ਵੀ ਕੋਈ ਪ੍ਰੇਮ ਮਹਾਰਾਜ ਸਾਹਿਬ ਜੀ ਦੇ ਨਾਲ ਕਰ ਸਕਦਾ ਨਾ ਬਸ ਉਸ ਪ੍ਰੇਮ ਕਰਕੇ ਗੁਰੂ ਸਾਹਿਬ ਜੀ ਸਤਸੰਗ ਜੀ ਉਸ ਸਿੱਖ ਦੇ ਵਸ ਵਿੱਚ ਹੋ ਜਾਂਦੇ। ਬਲਕਿ ਕਬੀਰ ਸਾਹਿਬ ਤਾਂ ਕਹਿੰਦੇ ਪਾਛੇ ਲਾਗੋ ਹਰ ਫਿਰੈ ਕਹਿਤ ਕਹਿੰਦੇ ਫਿਰ ਤਾਂ ਪਰਮਾਤਮਾ ਪਿੱਛੇ ਪਿੱਛੇ ਤੁਰਿਆ ਫਿਰਦਾ ਸਿੱਖ ਦੇ ਸੇਵਕ ਦੇ ਪਰ ਸ਼ਰਤ ਇਹ ਹੈ ਉਹ ਪ੍ਰੇਮ ਕਰਦਾ ਹੋਵੇ। ਪ੍ਰੇਮ ਦੀ ਚਲੋ ਆਪਾਂ ਹੁਣ ਬਹੁਤਾ ਜ਼ਿਆਦਾ ਬਾਹਰ ਨਹੀਂ ਜਾਂਦੇ ਇੱਕ ਪ੍ਰਮਾਣ ਲੈ ਲੈਂਦੇ ਹਾਂ ਵੀ ਜਿਵੇਂ ਮਾਂ ਆਪਣੇ ਬੱਚੇ ਨਾਲ ਪ੍ਰੇਮ ਕਰਦੀ ਇਵੇਂ ਸੇਵਕ ਇਵੇਂ ਭਗਤ ਗੁਰੂ ਸਾਹਿਬ ਜੀ ਨਾਲ ਪ੍ਰੇਮ ਕਰੇ। ਉਹ ਪ੍ਰੇਮ ਨਾ ਹੋਵੇ ਵੀ ਜਿੰਨੀ ਦੇਰ ਆਪਾਂ ਨੂੰ ਪਦਾਰਥ ਮਿਲਦੇ ਜਾਂਦੇ ਉੰਨੀ ਦੇਰ ਪ੍ਰੇਮ ਹੈ ਅਤੇ ਜੇ ਦੋ ਚਾਰ ਦਿਨ ਕੋਈ ਅਰਦਾਸ ਪੂਰੀ ਨਾ ਹੋਈ ਤਾਂ ਫਿਰ ਦੂਜੇ ਥਾਂ 'ਤੇ ਜਾਣਾ ਸ਼ੁਰੂ ਕਰ ਦੇਵੇ ਇਹਨੂੰ ਪ੍ਰੇਮ ਨਹੀਂ ਕਹਿੰਦੇ। ਪ੍ਰੇਮ ਕਰਕੇ ਕੋਈ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਵਸ ਵਿੱਚ ਗੁਰੂ ਸਾਹਿਬ ਦਾ ਇੱਕ ਨਿਯਮ ਹੈ ਸਿਧਾਂਤ ਹੀ ਆ ਮੇਰੀ ਬੰਦੀ ਭਗਤ ਛਡਾਵੇ ਬੰਦੇ ਭਗਤ ਨਾਲ ਛੋਟਿਆ ਮੋਹ ਹੈ। ਕਹਿੰਦੇ ਮੈਂ ਇੰਨਾ ਵਸ ਵਿੱਚ ਹੋ ਜਾਂਦਾ ਮੇਰੀ ਬੱਧੀ ਨੂੰ ਭਗਤ ਛਡਾ ਸਕਦੇ ਨੇ ਅਤੇ ਭਗਤਾਂ ਦੀ ਬੱਧੀ ਨੂੰ ਮੈਂ ਨਹੀਂ ਛਡਾਉਂਦਾ। ਇੰਨਾ ਵਸ ਵਿੱਚ ਹੋ ਜਾਂਦਾ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਕਰਨ ਵਾਲਿਆਂ ਦੀ ਜੀ। ਗੁਰੂ ਰਾਮਦਾਸ ਸਾਹਿਬ ਜੀ ਨੇ ਇੰਨਾ ਟੁੱਟ ਕੇ ਪ੍ਰੇਮ ਕੀਤਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਤੂੰ ਸਾਨੂੰ ਪ੍ਰੇਮ ਕਰਕੇ ਪੁੱਤਰ ਤੂੰ ਸਾਨੂੰ ਆਪਣੇ ਵਸ ਵਿੱਚ ਕਰ ਲਿਆ ਹੈ। ਇੱਕ ਬੱਲੂ ਦਿਸ਼ ਆਏ ਸਦੀਨ ਭਾਈ ਬੱਲੂ ਜੀ ਉਸ ਵੇਲੇ ਕੋਲ ਸਨ ਅਤੇ ਮਹਾਰਾਜ ਜੀ ਨੇ ਭਾਈ ਬੱਲੂ ਨੂੰ ਆਗਿਆ ਦਿੱਤੀ ਜਦੋਂ ਸਾਰੇ ਬਚਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਲ ਕਰ ਲਏ ਜਦੋਂ ਉਹਨਾਂ ਨੂੰ ਆਪਣੀ ਉਮਰ ਦੇ ਦਿੱਤੀ। ਹੁਣ ਇਹਦੇ 'ਚ ਕੋਈ ਹੈਰਾਨੀ ਨਹੀਂ ਸਾਧ ਸੰਗਤ ਜੀ ਇਹ ਗੁਰੂ ਘਰ ਵਿੱਚ ਹੀ ਵਰਤਾਰਾ ਵਰਤਦਾ ਵੀ ਆਪਣੀ ਜੋਤ ਗੁਰੂ ਸਾਹਿਬ ਜੀ ਅੱਗੇ ਪਰਿਵਰਤ ਕਰਕੇ ਕਿਸੇ ਦੂਸਰੇ ਸਰੀਰ 'ਚ ਉਹਨੂੰ ਟ੍ਰਾਂਸਫਰ ਕਰ ਦਿੰਦੇ ਆ। ਜੋਤ ਉਹ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ ਮਹਾਰਾਜ ਜੀ ਦੇ ਬਚਨ ਨੇ ਕਿਤੇ ਵੀ ਇਸ ਤਰ੍ਹਾਂ ਨਹੀਂ ਹੁੰਦਾ। ਹਾਂ ਇਹ ਟ੍ਰਾਂਸਪਲਾਂਟ ਕੀਤਾ ਜਾਂਦਾ ਕਿਸੇ ਨੇ ਕਿਡਨੀ ਅੱਗੇ ਕਰ ਦਿੱਤੀ ਕਿਸੇ ਦਾ ਗੋਡਾ ਕਿਸੇ ਦੂਜੇ ਦੇ ਗੋਡੇ ਨੂੰ ਪਾ ਦਿੱਤਾ ਕਿਸੇ ਦਾ ਹਾਰਟ ਕਿਸੇ ਹੋਰ ਨੂੰ ਦੇ ਦਿੱਤਾ ਕਿਸੇ ਦੀਆਂ ਅੱਖਾਂ ਕਿਸੇ ਨੂੰ ਲਾ ਦਿੱਤੀਆਂ ਇੱਦਾਂ ਤਾਂ ਡਾਕਟਰ ਕਰ ਸਕਦੇ ਆ ਪਰ ਜੋਤ ਕਿਸੇ ਦੂਸਰੇ ਜੋਤ ਪ੍ਰਵੇਸ਼ ਕਰ ਜਾਵੇ ਇਹ ਸਿਰਫ ਗੁਰੂ ਸਾਹਿਬ ਹੀ ਕਰ ਸਕਦੇ। ਜਿਵੇਂ ਮਹਾਰਾਜ ਜੋਤ ਦੂਸਰੇ ਸਰੀਰ 'ਚ ਸਤਸੰਗ ਜੀ ਆਪਣੀ ਪ੍ਰਵਿਰਤ ਕਰਦੇ ਨੇ ਉਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਨੇ ਆਪਣੀ ਉਮਰ ਉਹਨਾਂ ਨੂੰ ਦੇ ਦਿੱਤੀ ਇਹਦੇ 'ਚ ਕੋਈ ਹੈਰਾਨੀ ਨਹੀਂ ਕਿਉਂਕਿ ਮਹਾਰਾਜ ਸਮਰੱਥ ਨੇ ਉਹ ਤਾਂ ਬਚਨ ਕਰਦੇ ਨੇ ਤਾਂ ਸਤਸੰਗ ਜੀ ਕਿਸੇ ਦੀ ਉੱਦਾਂ ਗਈ ਹੋਈ ਉਮਰ ਨੂੰ ਵਾਪਸ ਦੇ ਦਿੰਦੇ ਕਿਸੇ ਵੀ ਹੋਰ ਨੂੰ ਆਪਣੀ ਉਮਰ ਵੀ ਦੇਣ ਦੀ ਲੋੜ ਨਹੀਂ ਬਚਨ ਕਰ ਦੇਣਗੇ ਅਤੇ ਉਮਰ ਵਧਾ ਦੇਣਗੇ। ਉਹ ਕਿਸ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲਿਆਂ ਦਾ ਬਚਨ ਆ ਖੈਰ ਚਲੋ ਹੁਣ ਉਵੇਂ ਇਸ਼ਾਰਾ ਮਾਤਰ ਹੀ ਭਾਈ ਉਹ ਇੱਕ ਨੌ ਸਾਲ ਦੇ ਬੱਚੇ ਨੂੰ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਪਰਿਵਾਰ ਗਿਆ ਸੀ ਅਤੇ ਭਾਈ ਫੇਰੂ ਜੀ ਜਿਹਨੂੰ ਮਹਾਰਾਜ ਜੀ ਨੇ ਆਖਿਆ ਸੀ ਭਾਈ ਫੇਰੂ ਤੇਰੀ ਸੱਚੀ ਦਾੜੀ ਭਾਈ ਫੇਰੂ ਤੇਰੀ ਸੇਵਾ ਗਾੜੀ ਉਹ ਭਾਈ ਫੇਰੂ ਜੀ ਉਹਨਾਂ ਨੇ ਆਖਿਆ ਸੀ ਵੀ ਇਹ ਕਿਉਂਕਿ ਵਾਰ ਵਾਰ ਪਰਿਵਾਰ ਬੱਚੇ ਦੀ ਅਰਦਾਸ ਕਰਾਉਣ ਆਉਂਦਾ ਸੀ ਇਹ ਢਿੱਲਾ ਹੋ ਜਾਂਦਾ ਇਹ ਢਿੱਲਾ ਹੋ ਜਾਂਦਾ ਭਾਈ ਫੇਰੂ ਜੀ ਨੇ ਆਖਿਆ ਢਿੱਲਾ ਤਾਂ ਹੁੰਦਾ ਇਹਦਾ ਅੰਤਲਾ ਸਮਾਂ ਆ ਗਿਆ। ਕਹਿੰਦੇ ਜੀ ਸਾਡਾ ਤਾਂ ਇੱਕੋ ਬੱਚਾ ਨੌ ਸਾਲ ਦਾ ਹੁਣੇ ਉਹਨਾਂ ਨੇ ਬਹੁਤ ਬਰਾ ਕੀਤਾ ਹੈ ਸੇਵਾਦਾਰ ਸੀ ਭਾਈ ਫੇਰੂ ਜੀ ਨੇ ਆਖਿਆ ਫਿਰ ਮੈਂ ਕੁਝ ਨਹੀਂ ਕਰ ਸਕਦਾ ਦਸਵੇਂ ਪਾਤਸ਼ਾਹ ਜੀ ਕੋਲ ਲੈ ਜਾਓ ਉਹ ਮਿਹਰ ਦੀ ਨਜ਼ਰ ਕਰ ਦੇਣਗੇ ਫੇਰ ਇਹਦਾ ਕੁਝ ਹੋ ਸਕਦਾ। ਲੈ ਕੇ ਗਏ ਸੀ ਉਹ ਬੱਚੇ ਨੂੰ ਅਤੇ ਦਸਵੇਂ ਪਾਤਸ਼ਾਹ ਜੀ ਨੇ ਜਦੋਂ ਮੱਥਾ ਟੇਕ ਕੇ ਆਖਿਆ ਮਹਾਰਾਜ ਭਾਈ ਫੇਰੂ ਜੀ ਨੇ ਆਖਿਆ ਬੱਚੇ ਦੀ ਉਮਰ ਸਿਰਫ ਨੌ ਸਾਲ ਹੀ ਅਤੇ ਇਹ ਮੁੱਕਣ ਵਾਲੀ ਹੈ
महाराज ने आख्या अच्छा 9 साल इउं कहिंदे तीर नाल मत्थे ते 9 कहिंदे 9 साल अगे इउं 0 पा के कहिंदे लो 90 साल इहनूं कुझ नहीं हुंदा ते किन्नी सेवा कीती फिर उहनां ने गुरु साहब तो बचन कर देंगे तो किसी को उम्र बख्श देन प्रभ भावे बिन सास्ते रखे पंजवें पातशाह कहते परमात्मा की मर्जी होवे साहां तो बिना रख सकता वो तो शरीर नूं जिन्हें मर्जी श्वास किसी को बता ले तो इस करके ये कोई हैरानी वाली गल नहीं जो गुरु साहब ने आख्या असीं अपने 6 साल 11 महीने 18 दिन तुहानूं दे दिते वाकई दे दिते महाराज जी ने जो सारे वचन कर ले फिर भाई बल्लू जी ने हुक्म किया तीसरे पातशाह जी ने लीन प्रेम मन जाहे प्रवीण कहिंदे भाई बल्लू जी दी महाराज जी दे बहुत प्रेमी सिख हन बीन नलेर लेहो शुभ चीन उस वेले भाई बल्लू जी ने आख्या बीन नलेर नलेर मतलब जिन्हों आप नारियल कहने आख्या भाई बल्लू जा एक नारियल लेके आ तू करो शीघ्र आनो मुझ पासी महाराज ने आख्या छेती लै के आ देर नहीं करनी साडे कोल एक ललेर लै के आओ तुसी पासी जमन है सदा निराशी आख्या भाई बल्लू तू हैरान ना हो तैनू मजामा दी फाई नहीं पैनी तेरे उत्ते भी कृपा है साडी राशी सुख प्राप्त है अविनाशी क्यों क्योंकि तू अविनाशी नू प्राप्त किया होया सुखां दी रास है भाई बल्लू तू भी असल विच आत्म ज्ञानी तैनू भी जमा दा फाहा नहीं पवेगा नाशी हंता विषय उदासी क्यों क्योंकि विषयां तो तू अपना मन उदास किया होया ते तन हंगता तेरी मुक चुकी है इस करके भाई बल्लू तू भी साडे च भेज दी है पर असी इन्हां उत्ते कुछ होर बख्शिश करनी इस करके छेती नारियल लैके आ रामदास करवाओ इशनान कहिंदे फिर नारियल लिया के ते इन्हां दा गुरु रामदास साहब जी दा इशनान करवा छेती छेती नाना बस्तर आण दो तवन ते बहुत सुंदर बस्तर पहना के इन्हां नूं लैके आओ साडे कोले पहरावो नह देर लगावो महाराज ने आख्या देर नहीं करनी भाई बल्लू जो कह रहे पहलां छेती नारियल लैके आ फिर गुरु रामदास साहब जी दा इशनान करवा के सोहणे बस्तर पवा के इन्हां नूं लैके आ साडे कोल गावो शब्द आनंद उपजावो ते फिर रागी सिंघां सदो उन्होंने आखो हुणे कीर्तन शुरू करनो हो अप्रसाओ जे तैयारी कर देहे आख्या भाई बल्लू बाकी भी सारा साजो समान तैयार कर लै तू देहे तजन को समा लखे हे क्योंकि साडे शरीर छड्डण दा समा आ गया जिन्हां ने शरीर छड्डणा सी पर असीं अपनी उम्र इन्हां नूं दे दित्ती ते अज ही असीं अपना शरीर छड्डांगे सुन कर बल्लू इम गुर जीते कहिंदे गुरु साहिब जी तों जदों भाई बल्लू जी ने इह वचन सुणे तां जीते मन इंद्र जिन नीते जिन्हां ने अपना मन इंद्र जित के वस विच कीता होया सी ऐसे आत्म ज्ञानी भाई बल्लू जी आस श्री रामदास ते सबार कहिंदे ने उस वेले गुरु रामदास साहिब जी नूं नाल लिजा के बार बिमलते मज्जत चार मज्जत हुंदा इशनान करना सोहणे जल दे नाल गुरु रामदास साहिब जी दा इशनान करवाया भाई बल्लू जी ने चार पदार्थ जिन दरबार कहिंदे ओ गुरु अमरदास सच्चे पातशाह जिन्हां दे दरबार विच चारे पदार्थ हथ बन के खड़े रहिंदे हन बार बिहीन पाए सब सार कहिंदे बिना देरी तो जिन्हां दे दर तो चार पदार्थ सिख नूं मिल जांदे ने उहनां दा हुक्म सी इस करके भाई बल्लू जी छेती छेती करदे पए हन बल्लू आने बस्तर नवीन बहुत सुंदर बस्तर लियांदे नवे भाई बल्लू जी ने पहराए सूखम दुत की पीन बहुत सुंदर सूखम वस्त्र गुरु रामदास साहिब जी नूं पहना दित्ते हन श्री सतगुरु जी अमर कृपालू धन गुरु अमरदास सच्चे पातशाह कृपालू सतगुरु जी प्रेम सहत सन्मान विसालू बहुत प्रेम दे नाल जदों वस्त्र पवा के लिआंदा ना गुरु रामदास साहिब जी ने आण के मत्था टेकिया बड़ा प्यार कीता तीसरे पातशाह जी ने परसों पकड़ अपनो थान कहिंदे हथ तो पकड़ के बांह तो फड़ के अपने स्थान ते सिंघासन उत्ते बिठा दिता चौथे पातशाह जी नूं बैठा रे कह कृपा निदान सच्चे पातशाह जी ने बांह फड़ के बचन करके भई तू साडी थां ते बैठना अपने सिंघासन ते बिठाल दिता है भाल विशाल सो तिलक निकासियो फिर महाराज सच्चे पातशाह जी ने उन्हां दे मत्थे उपर गुरता दा तिलक लाया जी तिस ते महद प्रकाश प्रकाशियो कहिंदे इन्ना ज्यादा तेज प्रताप सच्चे पातशाह जी दे मत्थे दा वध गया गुरु रामदास साहिब जी दा जोतन जोत सबन महाराज कहिंदे सब जोतां विच जिहड़ी अकाल पुरख वाहिगुरु दी जोत सब शरीरां विच जोत प्रकाशित करन वाली ओह अकाल पुरख वाहिगुरु महाराजां दा वी जिहड़ा महाराजा है ऐसे सिंघासन मनो बिराज समझ लो भी उस परमात्मा दे सिंघासन ते बिठाल दिता तीसरे पातशाह जी ने चौथे पा क्योंकि जेड़ा गुरता गद्दी दा सिंघासन है ये असल विच अकाल पुरख दा जिन्हों अकाल तख्त नहीं जिवें आखे छेवें पातशाह जी ने वो तख्त अकाल दा पर सुभायमान तो उहदे उपर छेवें पातशाह ही हुंदे ना इसे तरह उह सिंघासन परमात्मा दा ही है गुरु ते परमात्मा दो नहीं हुंदे गुरु गोविंद गुरु है नानक भेद ना भाई गुरु साहब दे बचन ने कहिंदे गुरमुखो परमात्मा ही गुरु है गुरु पूरा आवे ते परमात्मा च ते गुरु साहब च फर्क नहीं हुंदा इसलिए समझ लो भई अज तीसरे पातशाह जी ने चौथे पातशाह जी नूं परमात्मा दे सिंघासन ते बिठाल दिता है नामनिध सिद्धां दुगण इन्हों ते कहिंदे नामनिध सिद्धां दुगण इन्हों ते नामनिधां भाव 9 निधियां ते दुगण 18 9 निधियां ते 18 सिद्धियां
चौथे पातशाह जी भी झोली विच पा दित्तियां महाराज जी रिद्धां पूरन जगत जनह ते नौ निधियां अठारह सिद्धियां ते रिद्धियां सारियां सब पदार्थ सचे पातशाह जी ने उन्हां नूं दे दित्ते हन। सब को प्रेरक नित बिन लिप्यो कहिंदे सारियां नूं प्रेरक के रिद्धियां नूं सिद्धियां नूं निधियां नूं महाराज जी ने हुक्म कर दिता वह जिहड़ियां तीसरे पातशाह जी के चरणां च खड़ियां रहिंदियां हुण चौथे पातशाह जी के चरणां च खड़ियां हन। भाल विशाल काल तिस दिप्यो इन्ना तेज प्रताप चौथे पातशाह जी के मत्थे दा भाल मत्थे नूं कहिंदे आ मत्थे दा तेज वध गया जी। झोली विखे नारियल पाए फिर जिहड़ा नारियल लियांदा सी भाई बल्लू जी ने वह तीसरे पातशाह जी ने चौथे पातशाह जी की झोली विच पा दिता जी। तीन लोक स्वामी सो बनाए ते तिना लोकां दा स्वामी बना दिता तिना लोकां दा मालक मात लोक दा पताल लोक दा आकाश लोक दा भाव सारियां पुरियां सारे लोकां दा मालक चौथे पातशाह जी नूं बना दित्ता जी। कौन बल्लू सो कीन बखान कहिंदे फिर भाई बल्लू नूं तीसरे पातशाह जी ने हुक्म कीता जी। मोहन अपर मोहरी आन आख्या भी जाओ साडे साहिबजादिया बाबे मोहन नूं ते बाबे मोहरी नूं आवाज मार के लियाओ सब संगत आवहि सकार ते बाकी सारियां संगतां नूं भी सद्दा दे दिओ। दास सिख छोटे सो बिसार भावें छोटे दास सेवक वड्डे हजूरी ने सारिया नूं छेती छेती बुला के लियाओ जिन्ने गोइंदवाल दे विच हन। मेरो हुक्म सुना मन करिए महाराज ने आख्या साडा हुक्म सुना दिओ सारिया नूं भई तुहानूं सारिया नूं बुलाया महाराज जी ने। सगल हकार हो बिलम पर हरी आख्या भाई बल्लू बिलम हुंदी देरी आख्या देरी ना कर छेती जा ते गोइंदवाल विच जिन्नियां सिख संगतां ने सारिया नूं लै के आ भावें साडे हजूरी सिख ने ते भावें घरां विच रहण वाले बुला लो सारिया नूं। तूरन पठे बुलावन ठाने महाराज जी ने आख्या छेती बुलावो सारिया नूं। जह जह तिन के होते ठिकाने जिथे जिथे किसी का टिकाणा कोई अपने घर च आ जां फिर जिथे कोई तंबू ला के सारिया नूं बुलाओ इत्थे। सुन सुन साहब महरा ओरा परयो जदों भाई बल्लू जी ने जाके आख्या तीसरे पातशाह जी चले ने सचखंड आओ भाई सारिया नूं बुलाया रौला पै गया सारे पिंड विच इस गुरु पयानो करियो जो हैरान हो गए लोग कहिंदे गुरु साहब जी ने सचखंड जाण दी तैयारी कर ली एकदम कल तां सारा कुछ ठीक से। रामदास सतगुरु बनाए यह भी पता लगा कि गुरु रामदास साहब जी नूं अपनी थां ते बिठाल दिता महाराज जी ने। बिस्मत बात सुन ते चल आए कहिंदे हैरान हो गए सारे सिख दौड़े ही आए महाराज जी वल नूं भाई बुढ़े आदक सारे बाबा बुढ़ा जी भी आ गए छेती छेती चल के पहुंचे सिख आए गुरुद्वारे जिन्ने सिख सन गोइंदवाल च सारे ही आ गए हन। दोनों पुत्र आए तत्काल उसे वेले महाराज जी दे साहिबजादे भी दोनों आ गए बाबा मोहन जी बाबा मोहरी जी। जा पूरन पई सभा बिसा जदों पूरी सभा लग गई दरबार सज गया तीसरे पातशाह जी दा बोले प्रथम जोग मसोत साथ कहिंदे सब तो पहला गुरु अमरदास साहब जी अपने वड्डे पुत्र नूं बोले बाबा मोहन जी नूं रामदास कहो टेको माथ आख्या पुत्र असीं अपनी थां ते इह गुरु रामदास साहब जी ਨੂੰ ਸੁਭਾਇਮਾਨ ਕਰ ਦਿੱਤਾ ਤੇ ਸਭ ਤੋਂ ਪਹਿਲਾਂ ਤੂੰ ਮੱਥਾ ਟੇਕ ਗੁਰੂ ਰਾਮਦਾਸ ਸਾਹਿਬ ਜੀ ਨੂੰ। ਓਏ ਨਿਮਰ ਇਨ ਘਾਲ ਕਮਾਈ ਕਿਉਂ ਕਿਉਂਕਿ ਇਹਨਾਂ ਨੇ ਬੜੀ ਨਿਮਰਤਾ ਨਾਲ ਘਾਲ ਕਮਾਈ ਕੀਤੀ ਇਸ ਕਰਕੇ ਅਸੀਂ ਇਹਨਾਂ ਨੂੰ ਇਹ ਬਖਸ਼ਿਸ਼ ਦਿੱਤੀ ਹੈ ਤੇ ਤੂੰ ਮੱਥਾ ਟੇਕ। ਅਜਾਰ ਜਰਨ ਗੁਣ ਜੋਤ ਜੋਤ ਸਮਤਾ ਕਹਿੰਦੇ ਅਜਾਰ ਜਰਨ ਦਾ ਬਹੁਤ ਵੱਡਾ ਜਿਹੜਾ ਗੁਣ ਹੈ ਉਹਦੇ ਸਮੇਤ ਹੋਰ ਬਹੁਤ ਸਾਰੇ ਗੁਣ ਨੇ ਇਹਨਾਂ ਦੇ ਵਿੱਚ ਇਹਨਾਂ ਸੇਵਾ ਬੜੀ ਨਿਮਰਤਾ ਨਾਲ ਕੀਤੀ ਇਸ ਕਰਕੇ ਇਹਨਾਂ ਨੂੰ ਅਸੀਂ ਬਖਸ਼ ਦਿੱਤੀ ਇਹ ਦਾਤ ਜੋ ਹੈ। ਮੋਹਣ ਜਿਹੇ ਸੁਭਾਅ ਮਸਤਾਨ ਕਹਿੰਦੇ ਬਾਬਾ ਮੋਹਣ ਜੀ ਦਾ ਸੁਭਾਅ ਮਸਤਾਨਾ ਹੀ ਸੀ ਥੋੜਾ ਜਿਹਾ। ਨਹਿ ਰੱਖ ਹੈ ਕਹੀ ਕੀ ਕਬ ਕਾਨ ਉਹ ਕਿਸੇ ਦੀ ਕਾਨ ਕਨੌਟ ਕੋਈ ਮਥਾਜੀ ਬਹੁਤੀ ਰੱਖਦਾ ਨਹੀਂ ਸੀ ਬਾਬੇ ਮੋਹਣ ਦਾ ਇੱਦਾਂ ਦਾ ਹੀ ਸੁਭਾਅ ਸੀ। ਸਭ ਮੈਂ ਬੋਲਿਓ ਨਿਮੋ ਨਾ ਆਗੇ ਉਹਨੇ ਜਵਾਬ ਦੇ ਦਿੱਤਾ ਜੀ ਸਾਰੀਆਂ ਸੰਗਤਾਂ ਨੂੰ ਸੁਣਾ ਕੇ ਨਾਲ ਹੀ ਗੁਰੂ ਤੀਸਰੇ ਪਾਤਸ਼ਾਹ ਨੂੰ ਕਹਿੰਦਾ ਮੈਂ ਤੇ ਨਹੀਂ ਮੱਥਾ ਟੇਕਣਾ ਇਹਨਾਂ ਨੂੰ ਮੈਂ ਨਹੀਂ ਨਿਉਣਾ ਇਹਨਾਂ ਦੇ ਅੱਗੇ। ਅਮਰੀ ਵਸਤ ਦੇਣ ਇਹਨ ਲਾਗੇ ਕਹਿਣ ਲੱਗਾ ਵੀ ਸਾਡੀ ਵਸਤੂ ਇਹਨਾਂ ਨੂੰ ਦੇਣ ਲੱਗੇ ਉੱਪਰੋਂ ਸਾਨੂੰ ਕਹਿੰਦੇ ਮੱਥਾ ਟੇਕ ਮੈਂ ਨਹੀਂ ਮੱਥਾ ਟੇਕਣਾ ਹੈ। ਕਿਰੰਕਾਲ ਰਹੀ ਸਦਨ ਹਮਾਰੇ ਕਹਿੰਦੇ ਇਹ ਕਿੰਨੇ ਚਿਰ ਤੋਂ ਤੁਸੀਂ ਗੁਰਤਾ ਗੱਦੀ ਦੇ ਘਰ ਤੁਹਾਡੇ ਕੋਲ ਹੈ ਤੇ ਇਹ ਉਦੋਂ ਦੇ ਹੀ ਤੁਹਾਡੇ ਕੋਲ ਨੇ ਆਪਣੇ ਘਰ ਚ ਹੀ ਰਹਿ ਰਹੇ ਹਨ। ਕਰੀ ਗੁਜਰ ਸਭ ਜੁੱਤ ਪਰਿਵਾਰੇ ਪਹਿਲਾਂ ਤਾਂ ਸਾਰੇ ਪਰਿਵਾਰ ਸਮੇਤ ਗੁਜਰਾਨ ਵੀ ਇਹਨਾਂ ਦੀ ਸਾਡੇ ਘਰੋਂ ਚੱਲਦੀ ਤੇ ਉੱਪਰੋਂ ਤੁਸੀਂ ਗੁਰਤਾ ਗੱਦੀ ਵੀ ਇਹਨਾਂ ਨੂੰ ਦੇ ਦਿੱਤੀ ਹੈ। ਉਚਿਤ ਬੈਠ ਬੋ ਤੁਮੈਂ ਪਿਛਾਰੀ ਸੋ ਤੁਹਾਡੇ ਪਿੱਛੋਂ ਤੇ ਜਿਹੜਾ ਇਸ ਸੰਘਾਸਨ ਤੇ ਬੈਠਣਾ ਜਿਹੜਾ ਯੋਗ ਸੀ ਉਹ ਸਾਡਾ ਬਣਦਾ ਸੀ। ਆਹੇ ਮਾਲਕੀ ਸਰਬ ਹਮਾਰੀ ਇਹ ਸਾਡੀ ਮਾਲਕੀ ਸੀ ਪਿਤਾ ਸਤਿਗੁਰੂ ਜੀ ਜਿਹੜੀ ਤੁਸੀਂ ਇਹਨਾਂ ਨੂੰ ਦੇ ਦਿੱਤੀ ਆ ਤੇ ਉੱਪਰੋਂ ਤੁਸੀਂ ਕਹਿੰਦੇ ਮੱਥਾ ਟੇਕੋ ਮੈਂ ਤਾਂ ਨਹੀਂ ਟੇਕਣਾ ਮੱਥਾ। ਅਪਰ ਸੰਬੰਧੀ ਰਾਵਰ ਕੇਰੇ ਕਹਿੰਦੇ ਜਿਵੇਂ ਬਾਕੀ ਆਪ ਜੀ ਦੇ ਸਾਰੇ ਸੰਬੰਧੀ ਹਨ ਰਿਸ਼ਤੇਦਾਰ ਹਨ ਰਹੇ ਸਮੀਪਿਆ ਸ਼ਵਰਜ ਹੇਰੇ ਤੇ ਕਿੰਨੇ ਤੁਹਾਡੇ ਸੰਬੰਧੀ ਹੋਰ ਰਹਿ ਰਹੇ ਹਨ ਇੱਥੇ ਗੁਰੂ ਘਰ ਵਿੱਚ। ਇਹ ਪੀ ਹੈ ਤਿੰਨ ਸਭਨ ਸਮਾਨ ਇਹ ਵੀ ਤੇ ਬਾਕੀਆਂ ਰਿਸ਼ਤੇਦਾਰਾਂ ਵਰਗੇ ਹੀ ਨੇ ਇਹ ਕੋਈ ਵਿਸ਼ੇਸ਼ ਸਨ ਵੀ ਤੁਸੀਂ ਇਹਨਾਂ ਨੂੰ ਗੁਰੂ ਸਾਹਿਬ ਦੀ ਪਦਵੀ ਦੇ ਦਿੱਤੀ ਹੈ। ਆਪ ਪਦ ਦਾ ਬੇ ਲਗੇ ਮਹਾਨ ਐਡਾ ਵੱਡਾ ਮਹਾਨ ਪਦ ਇਹਨਾਂ ਨੂੰ ਤੁਸੀਂ ਦੇ ਦੇਣ ਲੱਗੇ ਜੇ
ਇਹ ਸਾਡਾ ਹੱਕ ਬਣਦਾ ਸੀ। ਇਹ ਜਿਵੇਂ ਬਾਕੀ ਰਿਸ਼ਤੇਦਾਰ ਨੇ ਓਦਾਂ ਇਹ ਵੀ ਰਿਸ਼ਤੇਦਾਰ ਸਨ। ਹਮਰਾ ਵਰ ਕੇ ਨੰਦਨ ਅਹੈਂ, ਕਿਉਂ? ਕਿਉਂਕਿ ਅਸੀਂ ਆਪ ਜੀ ਦੇ ਪੁੱਤਰ ਹਾਂ, ਅਸੀਂ ਆਪ ਜੀ ਦੇ ਸਾਹਿਬਜ਼ਾਦੇ ਹਾਂ, ਸਾਡਾ ਹੱਕ ਸੀ ਇਹ ਗੁਰਤਾ ਗੱਦੀ ਤੇ ਬੈਠਣਾ। ਗੁਰਤਾ ਪਾਤੇ ਸ਼ੂਸ਼ੇ ਰਹੇ, ਇੱਕ ਤੇ ਸਾਨੂੰ ਖਾਲੀ ਰੱਖਿਆ ਜੇ ਗੁਰਤਾ ਪਦਵੀ ਨਹੀਂ ਦਿੱਤੀ ਤੁਸਾਂ। ਕਹੋ ਨਾ ਕਿਉਂ ਹੂੰ ਮਾਥ ਨਵਾਵੈਂ, ਤੇ ਉੱਪਰੋਂ ਕਹਿੰਦੇ ਜੇ ਮੱਥਾ ਨਵਾਓ, ਮੈਂ ਨੀ ਮੱਥਾ ਟੇਕਣਾ, ਮੈਂ ਤਾਂ ਕਦੀ ਵੀ ਨੀ ਸਿਰ ਨਵਾਉਂਦਾ ਇਹਨਾਂ ਨੂੰ। ਸਤਿਗੁਰ ਕੇ ਸਪੂਤ ਤਬ ਕਹਿਓ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾ ਮੋਹਨ ਕੋ ਵੈਸੇ ਲਹਿਓ, ਜਦੋਂ ਬਾਬੇ ਮੋਹਨ ਨੇ ਇਸ ਤਰ੍ਹਾਂ ਆਖਿਆ ਤਾਂ ਪੁੱਤਰ ਦੂਸਰੇ ਸੋ ਤਬ ਕਹਿਓ। ਗੁਰੂ ਅਮਰਦਾਸ ਸਾਹਿਬ ਜੀ ਨੇ ਫਿਰ ਉਹਨੂੰ ਤਾਂ ਅੱਗਿਓਂ ਕੁਝ ਨੀ ਆਖਿਆ, ਫਿਰ ਆਪਣੇ ਦੂਸਰੇ ਪੁੱਤਰ ਬਾਬਾ ਮੋਹਰੀ ਜੀ ਨੂੰ ਸੱਚੇ ਪਾਤਸ਼ਾਹ ਜੀ ਨੇ ਇੱਦਾਂ ਆਖਿਆ ਜੀ, ਸਿੱਖੀ ਪਦ ਨੰਦਨ ਤੁਮ ਲੇਹੋ। ਆਖਿਆ ਵੀ ਪੁੱਤਰ ਤੂੰ ਸਿੱਖੀ ਦੀ ਪਦਵੀ ਲੈਣੀ ਹੈ ਕਿ ਤੇਰੇ ਵੀ ਮਨ ਚ ਗੁਰੂ ਬਣਨ ਦਾ ਹੀ ਕੋਈ ਚਾਅ ਬੈਠਾ ਹੋਇਆ, ਤੂੰ ਦੱਸ ਤੇਰਾ ਕੀ ਵਿਚਾਰ ਹੈ। ਨਹਿ ਲਿਹਵੋ ਤੋ ਅਬ ਕਹਿ ਦੇਵੋ। ਆਖਿਆ ਵੀ ਜੇ ਤੂੰ ਸਿੱਖੀ ਦੀ ਪਦਵੀ ਮਹਾਨ ਪਦਵੀ ਚਾਹੁੰਦਾ ਤੇ ਤੈਨੂੰ ਅਸੀਂ ਦੇਣ ਲਈ ਤਿਆਰ ਹਾਂ, ਪਰ ਤੂੰ ਦੱਸ ਵੀ ਗੁਰੂ ਬਣਨਾ ਚਾਹੁੰਦਾ ਕਿ ਸਿੱਖ ਬਣਨਾ ਚਾਹੁੰਦਾ ਤੂੰ। ਸੁਣ ਤੋ ਮੋਹਰੀ ਹਿਰਦੈ ਵਿਚਾਰ, ਕਹਿੰਦੇ ਤੀਸਰੇ ਪਾਤਸ਼ਾਹੀ ਦੇ ਬਚਨ ਸੁਣ ਕੇ ਬਾਬਾ ਮੋਹਰੀ ਜੀ ਨੇ ਹਿਰਦੇ ਚ ਵਿਚਾਰ ਕੀਤੀ। ਸ੍ਰੀ ਨਾਨਕ ਪ੍ਰਸਤਾਵ ਚਿਤਾਰ, ਉਸੇ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਚਾਰ ਉਹਨਾਂ ਦੇ ਮਨ ਚ ਆਇਆ ਵੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਇਹ ਵਡਿਆਈ ਆਪਣੇ ਪੁੱਤਰਾਂ ਨੂੰ ਨਹੀਂ ਸੀ ਦਿੱਤੀ, ਆਪਣੇ ਸੇਵਕ ਨੂੰ ਦਿੱਤੀ ਸੀ। ਹੁਣ ਸ੍ਰੀ ਅੰਗਦ ਕੀਨੀ ਐਸੇ, ਫਿਰ ਬਾਬਾ ਮੋਹਰੀ ਜੀ ਨੇ ਵਿਚਾਰ ਕੀਤੀ ਵੀ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਵੀ ਇੱਦਾਂ ਹੀ ਕੀਤੀ ਸੀ, ਉਹਨਾਂ ਨੇ ਵੀ ਇਹ ਗੱਦੀ ਆਪਣੇ ਪੁੱਤਰਾਂ ਨੂੰ ਨਹੀਂ ਸੀ ਦਿੱਤੀ, ਸੇਵਕ ਨੂੰ ਦਿੱਤੀ ਸੀ। ਸਾਰਾ ਬਿਰਤਾਂਤ ਵਿਚਾਰ ਤੈਸੇ, ਇਹ ਸਾਰਾ ਬਿਰਤਾਂਤ ਇੱਕ ਪਲ ਵਿੱਚ ਹੀ ਬਾਬਾ ਮੋਹਰੀ ਜੀ ਨੇ ਚੇਤੇ ਕਰ ਲਿਆ, ਵਿਚਾਰ ਲਿਆ ਜੀ। ਜਿਸ ਕੇ ਜਾਗੇ ਭਾਗ ਵਡੇਰੇ, ਉਹਨਾਂ ਨੇ ਇਹ ਜਾਣ ਲਿਆ ਵੀ ਇਹ ਜਿਸ ਦੇ ਬਹੁਤ ਵੱਡੇ ਭਾਗ ਹੋਣ, ਚੰਗੀ ਕਿਸਮਤ ਜਿਸ ਦੀ ਜਾਗੀ ਹੋਵੇ। ਪੂਰਨ ਕਿਰਪਾ ਦ੍ਰਿਸ਼ਟ ਤੇਰੇ, ਕਹਿੰਦੇ ਫਿਰ ਇਹ ਪੂਰੀ ਕਿਰਪਾ ਨਾਲ ਗੁਰੂ ਸਾਹਿਬ ਜੀ ਉਹਨੂੰ ਦੇਖਦੇ ਜਿਸ ਦੇ ਬਹੁਤ ਵੱਡੇ ਭਾਗ ਹੋਣ। ਕਾਲੀ ਕਾਲ ਪਰੇ ਜਿਸ ਥਾਂ, ਜਿਸ ਦੀ ਕਾਲੀ ਹੋਈ ਕਾਲਣਾ ਥਾਂ ਪੈ ਜਾਂਦੀ, ਮਹਾਰਾਜ ਪ੍ਰਵਾਨ ਕਰ ਲੈਂਦੇ ਹਨ। ਇਹ ਵਡਿਆਈ ਕੋ ਸੋ ਪਾਏ, ਇਸ ਵਡਿਆਈ ਨੂੰ ਉਹੋ ਹੀ ਪ੍ਰਾਪਤ ਕਰ ਸਕਦਾ। ਇਸ ਕਰਕੇ ਜੇ ਮਹਾਰਾਜ ਜੀ ਨੇ ਇਹਨਾਂ ਨੂੰ ਬਿਠਾਲ ਦਿੱਤਾ ਤੇ ਇਹਦਾ ਅਰਥ ਹੈ ਵੀ ਇਹਨਾਂ ਦੇ ਵੱਡੇ ਭਾਗ ਜਾਗੇ ਨੇ, ਇਹਨਾਂ ਦੀ ਹੀ ਕਾਲ ਕਮਾਈ ਸਾਡੇ ਪਿਤਾ ਸਤਿਗੁਰੂ ਜੀ ਨੇ ਪ੍ਰਵਾਨ ਕੀਤੀ। ਇੱਥੇ ਸਤਸੰਗ ਜੀ ਸਮਾਂ ਸੰਪੂਰਨ ਹੋ ਚੱਲਿਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਪਾਵਨ ਪਵਿੱਤਰ ਕਥਾ ਆਪਾਂ ਕੱਲ੍ਹ ਸ਼ਾਮ ਨੂੰ ਇੱਥੋਂ ਸ਼ੁਰੂ ਕਰਾਂਗੇ। ਸਤਿਗੁਰੂ ਜੀ ਰਹਿਮਤ ਕਰਨ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਤੁਹਾਡੀ ਮੇਰੀ ਸਭ ਦੀ ਹਾਜ਼ਰੀ ਪ੍ਰਵਾਨ ਹੋਵੇ, ਇਹ ਹਜ਼ੂਰ ਦੇ ਚਰਨਾਂ ਵਿੱਚ ਬੇਨਤੀ ਹੈ, ਅਰਦਾਸ ਹੈ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੀਵਨ ਕਥਾ, ਉਹਨਾਂ ਦੇ ਜੀਵਨ ਦੇ ਕੌਤਕ ਸਰਵਣ ਕਰਕੇ, ਗੁਰੂ ਕੀ ਬਾਣੀ ਦੀ ਕਥਾ ਸਰਵਣ ਕਰਕੇ ਆਪਾਂ ਅਸਲ 'ਚ ਆਪਣਾ ਸਮਾਂ, ਆਪਣਾ ਜੀਵਨ ਸਫਲਾ ਕਰਨਾ ਹੁੰਦਾ, ਪਰ ਉਹ ਤਾਂ ਹੋਣਾ ਜੇ ਸਾਡੀ ਭਾਵਨਾ ਹੋਵੇ, ਤੇ ਕੋਈ ਸ਼ੰਕਾ ਨਾ ਫੁਰੇ, ਕੋਈ ਕਿੰਤੂ ਨਾ ਆਵੇ ਮਹਾਰਾਜ ਜੀ ਦੇ। ਤਾਂ ਹੀ ਥੋੜ੍ਹੀ ਕੁ ਨਾਲ ਬੇਨਤੀ ਕਰ ਦਿੱਤੀ ਸੀ ਵੀ ਜੇ ਗੁਰੂ ਸਾਹਿਬ ਜੀ ਨੇ ਆਪਣੀ ਉਮਰ ਦੇ ਦਿੱਤੀ, ਕਥਾ ਕਿਤੇ ਮਨ 'ਚ ਇਹ ਨਾ ਖਿਆਲ ਆਇਓ ਇੱਦਾਂ ਕਿੱਦਾਂ ਹੋ ਸਕਦਾ, ਗੁਰੂ ਸਾਹਿਬ ਜੀ ਸਮਰੱਥ ਨੇ, ਹੋ ਸਕਦਾ, ਬਿਲਕੁਲ ਹੋ ਸਕਦਾ। ਇਸ ਲਈ ਤਾਂ ਹੀ ਆਪਾਂ ਨੂੰ ਪੂਰਾ ਪੂਰਾ ਲਾਭ ਪ੍ਰਾਪਤ ਹੋਵੇਗਾ, ਗੁਰੂ ਸਾਹਿਬ ਜੀ ਦੇ ਚਰਨਾਂ ਦਾ ਪ੍ਰੇਮ ਆਪਣੇ ਮਨ 'ਚ ਪੈਦਾ ਹੋਵੇ ਔਰ ਉਹ ਵਧੇ, ਇਹ ਸਤਿਗੁਰੂ ਜੀ ਕਿਰਪਾ ਕਰਨ। ਦੋ ਪੰਕਤੀਆਂ ਦਾ ਪਾਠ ਸਰਵਣ ਕਰਕੇ ਫਤਿਹ ਬੁਲਾਈਏ ਜੀ। ਕਾਲੀ ਕਾਲ ਪਰੈ ਜਿਸ ਥਾਏ, ਇਸ ਵਡਿਆਈ ਕੋ ਸੋ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।